जस टीवी देख रहे हो, मैं के पी सिंह टू द पॉइंट में सब का स्वागत करता। खेती कानूनों को पास होया एक साल हो गए पार्लीमेंट में जो मोहर लगी सी, तो इस दिन तो लैके हुण तक लगातार इस मुद्दे पर सवाल खड़े किए जा रहे हैं कि खेती कानूनों के नाँ पर किसानों का धोखा किया गया। सियासत वार बार कहती है तो किसान संघर्ष कर रहे हैं, दिल्ली बॉर्डर पर बैठे, उस तो पहले पंजाब बैठे हुए थे, तो ये सियासत जी संघर्ष किस बहाने देखती है, किस निशाने देखती है, सवाल अपने आप वड्डे होणगे, क्योंकि सियासत को पता कि इस दिन अस्तीफा भी होया सी ते प्रोटेस्ट कर लो दिल्ली चल जाओ। सियासत को पता कि 700 दे नेड़े किसान श्रद्धांजलि उन्होंने देनी है तो कैंडल मार्च कट लो। सियासत को पता कि संविधान में सोध करने वाला बयान दे दो तो वह दे दो, तो सोध की जरूरत है कि नहीं है, सवाल ये भी होने चाहिए। असी सवाल जिहड़े पुछने उस सियासत नूं, असी ये पुछने कि किसानी बारे किन्ना जानती है, ये खेती कानूनों बारे किन्ना जानती है, जां सिर्फ सियासत इन्हां नूं पता कि सियासत करनी है, किसान वोट बैंक है ते इहदे मगर तुर पो, इस तों अलावा होर कोई चारा नहीं हैगा। असी इस लई पुछना खेती कानूनों दा एक साल चिट्टा की ते काला की, वड्डा सवाल इस डिबेट दे विच असी ये पुछांगे कि खेती कानूनों ते किसान संघर्ष विच राजनीति किहड़े मोर्चे ते फेल होई है। इस सवाल ते बहस होवेगी, वड्डा पैनल साडा मौजूद हैगा, उन्हां तुहाडा तारुफ कराउणे, उस तो बाद डिबेट शुरू करांगे। कुलदीप सिंह धालीवाल भारतीय जनता पार्टी स्पोक्सपर्सन है ते खुद एक किसान मोर्चे नाल जुड़े हुए हैं। धालीवाल जी बहुत स्वागत है तुहाडा। कमलजीत सिंह बराड़ कांग्रेस स्पोक्सपर्सन है ते यूथ आगू है ते आने वाली विधानसभा चोणां दे विच इन्हां शायद टिकट भी लैनी है। कमलजीत सिंह बराड़ तुहाडा भी बहुत स्वागत है। अमरजीत सिंह तारनी श्रोमणी अकाली दल स्पोक्सपर्सन है, नाल वकील भी है ते कानूनी नुक्ते भी इस बारे जानते हैं, तो इस करके इन्हों की पार्टी ने इन्होंने भेजा। धारनी साहब तुहाडा बहुत स्वागत है। जगतार सिंह संघेड़ा आम आदमी पार्टी स्पोक्सपर्सन है, पर इन्हों का पिछोकड़ खेती ते मंडीकरण बोर्ड नाल जुड़िया रहा, तो इन्हों वधेरे पता इन्हां कानूनों बारे, इन्हां दी पार्टी नूं किन्ना पता हैगा, उह सवाल वक्खरा हैगा। जगतार सिंह संघेड़ा तुहाडा बहुत स्वागत है। डॉक्टर रशपाल सिंह बाजवा एग्रीकल्चर के लाइव स्टॉक के साइंटिस्ट ने, साबका तकनीकी सलाहकार ते BOM रहे गढ़वासू लुधियाणा दे विच, ते अजकल अमरीका दे विच ने, शिकागो दे विच ने, ते इन्हां नूं इन्हां खेती कानूनां बारे, इन्हां नीतियां बारे, ते चिट्टा की है ते काला की है उस बारे चंगी तरह पता, इस करके अज इन्हां नूं असीं सद्दिया। डॉक्टर रशपाल सिंह बाजवा साइंटिस्ट ने, डॉक्टर बाजवा बहुत स्वागत है सर तुहाडा भी। सत श्री अकाल जी। मेरी सारे जिन्हें भी पैनलिस्ट है उन्होंने गुजारिश है कि आपदे आपदे वक्त दे विच तुसीं जो कुछ बोलना बोल सकते हो, तुहानूं रोकांगे नहीं, पर कोशिश करियो कि दर्शकों नूं आपां गुमराह ना करिए। कुलदीप सिंह धालीवाल, सारियां धिरां तुहानूं कहिंदियां इस कानून दे विच सब कुछ काला ही काला है, तुसीं सर चिट्टा दसो, 2 मिनट है तुहाडे कोल। कुलदीप सिंह धालीवाल गिन के टाइम लै लियो, 2 मिनटां में दसो चिट्टा की, जिन्ने मर्जी पॉइंट गिना दो। कुलदीप सिंह धालीवाल बोलो। देखो केपी, सब तो पहला तो मेरे बोलने वाला विषय हुण कोई रह ही नहीं गया, जिहड़े कांग्रेस दे प्रधान साडे सरकार प्रचारक सर कुलदीप सिंह धालीवाल, एक मिनट तुसीं नहीं डिबेट चलाओगे सर, मैं बैठा डिबेट चलाउण लई। कुलदीप सिंह धालीवाल सर, एक मिनट सर सुन तो लो ना, धालीवाल साहब इन्ने गर्म क्यों हो जाने सर, अजे तां डिबेट शुरू होई है। धालीवाल साहब सारे तुहाडा विरोध करदे पए, मैं इन्हां नूं किसे नूं बोलण नहीं दूंगा, अज कल्ले कल्ले नूं सवाल करना है। कुलदीप सिंह धालीवाल तुसीं चिट्टा दस दो की हैगा सर, ये काला काला करी जांदे सारे, बिना गल तों शासन करदे आ तुसीं कहिंदे हो, बोलो सर चिट्टा की है। मिनट तेरी गल तां ਉਹ ਲੈਣ ਦੋ ਪੀਪੀ, ਮੈਂ ਚਿੱਟੇ ਕਾਲੇ ਤੇ ਆ ਰਿਹਾ, ਉਹ ਚਿੱਟਾ ਕਾਲੇ ਦਾ ਹੁਣ ਮੇਰੇ ਬੋਲਣ ਦਾ ਵਿਸ਼ਾ ਨਹੀਂ ਰਹਿ ਗਿਆ। ਸਿੱਧੂ ਸਾਹਿਬ ਵਿਸ਼ਾ ਨਹੀਂ ਹੈਗੇ ਸਾਡੀ ਡਿਬੇਟ ਦਾ, ਸਿੱਧੂ ਸਾਹਿਬ ਵਿਸ਼ਾ ਨਹੀਂ ਹੈਗੇ ਸਰ, ਸਿੱਧੂ ਸਾਹਿਬ ਵਿਸ਼ਾ ਨਹੀਂ ਹੈਗੇ, ਮੈਂ ਸਿੱਧੂ ਸਾਹਿਬ ਦੀ ਕੋਈ ਗੱਲ ਨਹੀਂ ਕਰਨੀ ਸਰ, ਪਲੀਜ਼ ਧਾਲੀਵਾਲ ਸਾਹਿਬ ਬਣਾਏ ਹੈ ਜਿਹੜੇ ਡੇਢ ਸਾਲ ਲਈ ਹੋਲਡ ਤੇ ਪਏ ਆ ਸੁਪਰੀਮ ਕੋਰਟ ਨੇ ਕੀਤੇ ਆ ਉਹਨਾਂ ਵਿੱਚ ਚਿੱਟਾ ਕੀ ਹੈਗਾ ਮੈਂ ਸਿਰਫ ਇਸ ਲਈ ਵਕਤ ਤੁਹਾਨੂੰ ਦੇ ਰਿਹਾ ਜੇ ਚਿੱਟਾ ਕੀ ਹੈਗਾ ਤੁਹਾਨੂੰ ਤੁਸੀਂ ਦੱਸ ਸਕਦੇ ਹੋ ਤਾਂ ਸਰ ਦੱਸੋ, 2 ਮਿੰਟ ਛੱਡ ਕੇ ਸਰ 20 ਮਿੰਟ ਲੈ ਲਓ, ਮੈਂ ਦੇਣ ਨੂੰ ਤਿਆਰ ਹਾਂ, 20 ਮਿੰਟ ਦੇ ਰਿਹਾ। ਚਿੱਟਾ ਕਾਲਾ ਤੱਕ ਵਿਸ਼ਾ ਹੀ ਨਹੀਂ ਰਹਿ ਗਿਆ, ਜਦੋਂ ਪਹਿਲਾਂ ਹੀ ਜਿਹੜੀ ਚੀਜ਼ ਮੌਜੂਦ ਹੈ ਉਸ ਚੀਜ਼ ਦਾ ਵਿਰੋਧ ਅਸੀਂ 10 ਸਾਲ ਪਹਿਲਾਂ। ਚਲੋ ਧਾਲੀਵਾਲ ਸਾਹਿਬ, ਸਿੱਧੂ ਸਾਹਿਬ ਨੂੰ ਜਾ ਕੇ ਹਾਰ ਪਾ ਦਿਓ ਜੀ ਫਿਰ,
सिद्धू साहब जाके हार पा दो तुसी फिर किसान मोर्चा फतेह हो जाऊगा सिद्धू साहब हार पा दो जाके धारीवाल साहब पूरी कर दो पत्रकार गला घोट दे डेमोक्रेसी दिहाड़े तुसी मनाओ अपने पंजाब दे विच पहला तो इस तरह के कानून है कदे विरोध नहीं होया होना चाहिए सी मैं नहीं कहना भी विरोध नहीं होना चाहिए हुण तो विरोध है वो राजनीतिक है काला की है तुसी ओह दस दो सर कमलजीत सिंह बराड़ तुसी वार वार काला काला कहिंदे रहिंदे हो कानूनां नूं पहली गल तो धारीवाल साहब कहिंदे आ वी साडा गला ग्राउंड ते घुटदे आ उत्थे घुटदे आ कि धारीवाल साहब तुसी किसानां दी मौत दे वारंटां ते साइन कीते आ ਤੁਸੀਂ ਕਿਸਾਨਾਂ ਦੇ ਮੂੰਹ ਚੋਂ ਰੋਟੀ ਖੋਨੇ ਉਹਨਾਂ ਦੀ ਜ਼ਮੀਨ ਖੋਈ ਜਾਂਦੇ ਬਰਾੜ ਸਾਹਿਬ ਬਰਾੜ ਸਾਹਿਬ ਬਰਾੜ ਸਾਹਿਬ ਬਰਾੜ ਸਾਹਿਬ ਆਪਾਂ ਪੁਆਇੰਟ ਤੇ ਰਹੀਏ ਬਰਾੜ ਸਾਹਿਬ ਕਾਲਾ ਕੀ ਆ ਕਾਨੂੰਨਾਂ 'ਚ ਹੈ ਹੀ ਸਾਰਾ ਕੁਝ ਕਾਲਾ ਹੈ ਚਿੱਟਾ ਇੱਕ ਵੀ ਪੁਆਇੰਟ ਹੈ ਨਹੀਂਗਾ ਵੀ ਜਿਹੜਾ ਕਿਸੇ ਕਿਸਾਨ ਨੂੰ ਫਾਇਦਾ ਹੁੰਦਾ ਹੋਵੇ ਇੱਕ ਵੀ ਨਹੀਂ ਹੈਗਾ ਇੱਕ ਪੁਆਇੰਟ ਨਹੀਂ ਗਿਣਾ ਸਕੇ ਧਾਰੀਵਾਲ ਸਾਹਿਬ ਦੀ ਆ ਇੱਕ ਬੀਜੇਪੀ ਦੇ ਬੁਲਾਰੇ ਆ ਇੱਕ ਪੁਆਇੰਟ ਨਹੀਂ ਦੱਸ ਸਕੇ ਵੀ ਚਿੱਟਾ ਕੀ ਆ ਟੋਟਲ ਸਾਰਾ ਕਾਲਾ ਹੈ ਲੁੱਟ ਹੈ ਕਿਸਾਨਾਂ ਦੀ ਹੋ ਰਹੀ ਹੈ ਕਿਸਾਨ ਸਹੀ ਇੱਕ ਮਿੰਟ ਧਾਲੀਵਾਲ ਸਾਹਿਬ ਸਮਾਂ ਭਰਾਵਾ ਬਹੁਤ ਲੈ ਲਿਆ ਤੂੰ ਇੱਕ ਮਿੰਟ ਧਾਲੀਵਾਲ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਕਿਸਾਨ ਸ਼ਹੀਦ ਹੋ ਰਹੇ ਆ ਕਿਸਾਨਾਂ ਦੇ ਸਿਰ ਦੇ ਵਿੱਚ ਡਾਂਗਾ ਮਾਰ ਮਾਰ ਸਿਰ ਪਾੜ ਰਹੇ ਆ ਕਰਨਾਲ ਦੇ ਵਿੱਚ ਕਾਲਾ ਹੀ ਕਾਲਾ ਹੈ ਕਾਨੂੰਨ ਕੇਪੀ ਜੀ ਚਲੋ ਚਲੋ ਕੋਈ ਚਿੱਟਾ ਇੱਕ ਪੁਆਇੰਟ ਵੀ ਹੈ ਨਹੀਂ ਠੀਕ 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 ਅਮਰ ਸਿੰਘ ਧਾਰਨੀ ਠੀਕ ਠੀਕ ਵੀ ਗੱਲ ਹੁੰਦੀ ਤੇ ਗਲਾਉਂਦੇ ਇਹ ਠੀਕ ਧਾਰਨੀ ਸਾਹਿਬ ਤੁਹਾਡੀ ਪਾਰਟੀ ਨੇ ਕਾਲਾ ਦਿਵਸ ਮਨਾਇਆ ਬਹੁਤ ਜ਼ੋਰ ਸ਼ੋਰ ਨਾਲ ਸੰਸਦ ਮਾਰਚ ਤੁਸੀਂ ਘੇਰਨਾ ਸਰ ਉਹ ਸਾਰਾ ਤੁਹਾਡਾ ਤੁਹਾਡੀ ਸਿਆਸਤ ਹੈਗੀ ਆ ਸਾਰੀ ਉਹ ਸਿਆਸਤ ਦੇ ਵਿਚਾਲੇ ਸੰਜੀਦਗੀ ਕਿੰਨੀ ਆ ਉਹ ਲੋਕ ਫੈਸਲਾ ਕਰਨਗੇ ਮੈਂ ਨਹੀਂ ਕਰਨਾ ਧਾਰਨੀ ਸਾਹਿਬ ਮੈਨੂੰ ਇਹ ਦੱਸ ਦਿਓ ਕਾਲਾ ਕੀ ਹੈ ਕਰੋਨਾ ਦੇ ਵਿੱਚ ਜਿਹੜੇ 5 ਜੂਨ ਨੂੰ ਆਰਡੀਨੈਂਸ ਆਏ ਸੀ ਉਸ ਤੋਂ ਬਾਅਦ ਇਹ ਕਾਨੂੰਨ ਦੀ ਸ਼ਕਲ ਲੈਂਦੇ ਆ ਉਸ ਤੋਂ ਬਾਅਦ ਹੋਲਡ ਹੁੰਦੇ ਆ ਸਰ ਕਾਲਾ ਕੀ ਲੱਗਿਆ ਤੁਹਾਨੂੰ ਆਰਡੀਨੈਂਸ ਤੋਂ ਬਾਅਦ ਕਾਨੂੰਨ ਬਣ ਤਾਂ ਕਾਲਾ ਕੀ ਲੱਗਿਆ ਕਾਲੀ ਦਾ 2 ਮਿੰਟ ਆ ਧਾਰਨੀ ਸਾਹਿਬ ਬੋਲੋ ਦੇਖੋ ਇਹ ਜਿਹੜੇ ਹੈਗੇ ਆ 3 ਕਾਨੂੰਨ ਹੈਗੇ ਆ ਜਿਨ੍ਹਾਂ ਨੂੰ ਤਿੰਨਾਂ ਨੂੰ ਸਾਨੂੰ ਅੱਡ ਅੱਡ ਦੇਖਣਾ ਪਊਗਾ ਜੇ ਮੈਂ ਪਹਿਲਾਂ ਗੱਲ ਕਰਾਂ ਸੈਸ਼ਨ ਕਮੈਂਟਰੀਜ਼ ਐਕਟ ਦੀ ਗੱਲ ਦੇਖੋ ਸਿੰਪਲ ਜਿਹਾ ਉਹਦਾ ਪੰਜਾਬੀ ਦੇ ਵਿੱਚ ਅਰਥ ਹੈਗਾ ਕਿ ਇੱਕ ਜਖੀਰੇਬਾਜ਼ੀ ਨੂੰ ਬੜਾਵਾ ਦੇਣ ਵਾਲੀ ਗੱਲ ਜਦੋਂ ਤੱਕ ਕਿਸਾਨ ਦੀ ਫਸਲ ਆਉਂਦੀ ਹੈਗੀ ਆ ਤਾਂ ਕਿਸਾਨ ਦੀ ਫਸਲ ਵਾਸਤੇ ਉਹਦਾ ਮੁੱਲ ਕੀ ਲਾਇਆ ਜਾਂਦਾ ਜਦੋਂ ਉਹਦੀ ਪ੍ਰੋਡਕਸ਼ਨ ਹੋ ਜਾਂਦੀ ਹੈਗੀ ਆ ਦੇਖੋ ਇਸੇ ਕਰਕੇ ਇਹਨਾਂ ਕਾਨੂੰਨਾਂ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਇਹ ਸਟੇਟ ਸਬਜੈਕਟ ਹੋ ਸੀ ਸਟੇਟ ਸਬਜੈਕਟ ਦੀ ਬਜਾਏ ਇਹਨਾਂ ਨੇ ਜਿਹੜਾ ਸੈਂਟਰਲ ਸਬਜੈਕਟ ਬਣਾਇਆ ਉਸ ਦੇ ਵਿੱਚ ਜਿਹੜਾ ਹੈਗਾ ਕਨਸਟੀਟਿਊਸ਼ਨ ਦੇ ਮੁਤਾਬਕ ਤੁਸੀਂ ਜਿਹੜੀ ਕਣਕ ਹੈਗੀ ਆ ਉਹ ਸਟੇਟ ਸਬਜੈਕਟ ਹੈ ਜੇ ਉਹਦਾ ਆਟਾ ਪੀ ਕੇ ਅੱਗੇ ਉਹਦੇ ਤੋਂ ਬ੍ਰੈਡ ਬਣਾ ਕੇ ਵੇਚਦੇ ਹੈਗੇ ਤਾਂ ਸੈਂਟਰਲ ਸਬਜੈਕਟ ਹੈ ਪਰ ਇਹਨਾਂ ਨੇ ਉਹਨੂੰ ਗੋਲ ਮੋੜ ਕਰਕੇ ਇਹਨਾਂ ਨੇ ਐਸੈਂਸ਼ੀਅਲ ਕਮੈਂਟਰੀਜ਼ ਐਕਟ APMC ਐਕਟ ਕੰਟਰੈਕਟ ਐਕਟ ਇਸ ਦੇ ਵਿੱਚ ਇੱਕ ਕਿਸਾਨ ਦਾ ਗਲ ਕੁੱਟਣ ਵਾਲੀ ਗੱਲ ਕੀਤੀ ਜੇ ਮੈਂ ਹੁਣ ਐਸੈਂਸ਼ੀਅਲ ਕਮੈਂਟਰੀਜ਼ ਐਕਟ ਤੋਂ ਸ਼ੁਰੂ ਕਰ ਲੈਣਾ ਕਿ ਸਟਾਰਟਿੰਗ ਦੇ ਵਿੱਚ ਉਹ ਟਾਈਮ ਜਦੋਂ ਪੰਜਾਬ ਦੇ ਹਿੰਦੁਸਤਾਨ ਦੇ ਵਿੱਚ ਮੈਕਸੀਕਨ ਆਪਣਾ ਆਪਣਾ ਵਰਗੀਆਂ ਕਣਕਾਂ ਲਿਆ ਕੇ ਕਿਸਾਨ ਦਾ ਗਲ ਕੁੱਟਿਆ ਜਾ ਰਿਹਾ ਸੀ ਕਿ ਤੁਸੀਂ ਖਾਣ ਲਈ ਆਪਣੀ ਤੋੜ ਕੇ ਬੁਰੇ ਤਰੀਕੇ ਦੇ ਨਾਲ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਦੇ ਰਹੇ ਹੈਗੇ ਆ ਤਾਂ ਕਿ ਕਾਰਪੋਰੇਟ ਜ਼ਖੀਰੇਬਾਜ਼ੀ ਕਰਨ ਅੱਜ ਸੇਬ ਦਾ ਕੀ ਹਾਲ ਹੋ ਰਿਹਾ ਹੈਗਾ ਉਹਦੇ ਵਿੱਚ ਹਿਮਾਚਲ ਦੇ ਵਿੱਚ ਅੱਜ ਐਡੀਬਲ ਆਇਲ ਦਾ ਕੀ ਰੇਟ ਹੋ ਰਿਹਾ ਹੈਗਾ ਇਹ ਸਾਰਾ ਕੁਝ ਇਸ ਦੇ ਰਿਜ਼ਲਟ ਹੋਣੇ ਸ਼ੁਰੂ ਹੋ ਰਹੇ ਆ ਧਾਰਨੀ ਸਾਹਿਬ ਜਦੋਂ ਆਰਡੀਨੈਂਸ ਬਣੇ ਸੀ ਉਦੋਂ ਫੈਡਰਲ ਸਟਰਕਚਰ ਨਹੀਂ ਤੁਹਾਨੂੰ ਯਾਦ ਸੀਗਾ ਕਾਨੂੰਨ ਬਣਨ ਤੋਂ ਬਾਅਦ 17 ਤਰੀਕ ਨੂੰ ਤੁਹਾਨੂੰ ਇਹ ਯਾਦ ਆਂਦਾ ਕਿ ਜਦੋਂ ਕਾਨੂੰਨ ਬਣ ਰਿਹਾ ਹੈ ਉਦੋਂ ਫੈਡਰਲ ਸਟਰਕਚਰ ਦਾ ਮੁੱਦਾ ਤੁਹਾਨੂੰ ਯਾਦ ਆਰਡੀਨੈਂਸ ਵੇਲੇ ਫੈਡਰਲ ਸਟਰਕਚਰ ਨਹੀਂ ਯਾਦ ਸੀਗਾ ਧਾਰਨੀ ਸਾਹਿਬ
ਬਿਲਕੁਲ ਤੁਹਾਡੀ ਕੇਪੀ ਜੀ ਗੱਲ ਸਹੀ ਹੈ, ਇਸੇ ਕਰਕੇ ਤੁਸੀਂ ਅੱਜ ਸਵਾਲ ਪੁੱਛ ਰਹੇ ਹੈਗੇ ਆ ਕਿ ਉਸ ਟਾਈਮ ਦੇ ਉੱਤੇ ਇਹਨਾਂ ਗੱਲਾਂ ਤੇ, ਕਿਉਂਕਿ ਕੋਵਿਡ ਦਾ ਟਾਈਮ ਹੋਣ ਕਰਕੇ ਬਹੁਤ ਸਾਰੀਆਂ ਗੱਲਾਂ ਹਰ ਇਨਸਾਨ ਦੇ ਮੂੰਹ ਦੇ ਉੱਤੇ ਪੱਟੀ ਬੰਨੀ ਵੀ ਸੀ ਔਰ ਹਰ ਬੰਦਾ ਇਹ ਸੋਚਦਾ ਸੀ ਕਿ ਬਚਾਂਗੇ ਜਾਂ ਮਰਾਂਗੇ। ਅੱਜ ਉਹਨਾਂ ਚੀਜ਼ਾਂ ਦੇ ਰਿਜ਼ਲਟਾਂ ਕਰਕੇ ਤੁਸੀਂ ਕੁਐਸਚਨ ਪੁੱਛ ਰਹੇ ਆ। ਚਲੋ, ਕਿਸਾਨਾਂ ਨੇ ਯਾਦ ਕਰਾਇਆ ਫੈਡਰਲ ਸਟਰਕਚਰ। ਜਗਤਾਰ ਸਿੰਘ ਸੰਘੇੜਾ, ਦੋ ਮਿੰਟ ਤੁਹਾਡੇ ਕੋਲ। ਜਗਤਾਰ ਸਿੰਘ ਜਿਹੜਾ, ਤਿੰਨ ਕਾਨੂੰਨ ਆ ਜਿਹੜੇ, ਉਹ ਤਿੰਨਾਂ ਕਾਨੂੰਨਾਂ ਦੇ ਵਿਚਾਲੇ ਤੁਹਾਨੂੰ ਕਾਲਾ ਕੀ ਲੱਗਦਾ? ਜਗਤਾਰ ਸਿੰਘ ਜਿਹੜਾ, ਤਿੰਨੋ ਹੀ ਕਾਨੂੰਨਾਂ ਦੇ ਵਿੱਚ ਸਾਰਾ ਕੁਛ ਹੀ ਕਾਲਾ ਆ ਜੀ। ਮੈਂ ਕਿੱਦਾਂ ਕਾਲਾ ਆ ਮੈਂ ਦੱਸ ਦਿੰਦਾ। ਇਹਦੇ ਵਿੱਚ 13 ਨੁਕਸ ਨੇ ਤੇ ਕਿਸਾਨਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਹੈ, ਨੁਕਸਾਨ ਹੀ ਨੁਕਸਾਨ ਹੈ। ਕਾਰਪੋਰੇਸ਼ਨ ਨੂੰ ਫਾਇਦਾ ਆ। ਸਭ ਤੋਂ ਪਹਿਲਾ ਨੁਕਸ ਇਹਦੇ 'ਚ ਹੈਗਾ, ਕਾਨੂੰਨ ਪਾਸ ਕਰਨ ਦਾ ਸਲੀਕਾ ਤਰੀਕਾ ਆਰਡੀਨੈਂਸ ਜਾਰੀ ਤਾਂ ਕਰੀਦਾ ਜੇ ਅੱਜ ਬੇਲਣੇ 'ਚ ਬਾਂਹ ਆਈ ਹੋਵੇ, ਸਰਦਾ ਨਾ ਹੋਵੇ, ਪਾਰਲੀਮੈਂਟਰੀ ਸੈਸ਼ਨ ਨਾ ਹੋਵੇ, ਤਾਂ ਉਹ ਇਮੀਡੀਏਟਲੀ ਉਹਨਾਂ ਨੂੰ ਲਾਗੂ ਕਰਨਾ ਹੁੰਦਾ ਆ। ਜਦਕਿ ਕੋਵਿਡ ਦਾ ਸਹਾਰਾ ਲੈ ਕੇ ਆਰਡੀਨੈਂਸ ਜਾਰੀ ਕੀਤੇ ਗਏ 5 ਜੂਨ 2020 ਨੂੰ, ਤੇ ਬਾਅਦ 'ਚ ਸੇਮ ਹੀ ਕਾਨੂੰਨ ਪਾਸ ਕੀਤੇ ਗਏ ਆ 7 ਸਤੰਬਰ 2020 ਦੇ ਵਿੱਚ। ਡਿਟੋ ਇੱਕ ਇੱਕ ਲਫ਼ਜ਼ ਸੇਮ ਹੈ, ਇੱਕ ਇੱਕ ਕੌਮਾ ਬਿੰਦੀ ਸੇਮ ਹੈ, ਤੇ ਉਹਦੇ ਐਂਡ ਤੇ ਲਾਸਟ ਸੈਕਸ਼ਨ ਵਿੱਚ ਕਾਨੂੰਨ ਜੋ ਪਾਰਲੀਮੈਂਟ 'ਚ ਪਾਸ ਕੀਤੇ ਇਹ ਵੀ ਲਿਖਿਆ ਹੋਇਆ ਕਿ ਇਹ ਕਾਨੂੰਨ ਪਹਿਲਾਂ ਤੋਂ ਹੀ 5 ਜੂਨ 2020 ਤੋਂ ਲਾਗੂ ਹੋ ਚੁੱਕੇ ਹਨ। ਇਹ ਵੱਖਰੀ ਗੱਲ ਆ, ਬਾਅਦ 'ਚ ਸੁਪਰੀਮ ਕੋਰਟ ਨੇ ਟੈਂਪਰੇਰੀ ਸਟੇ ਕੀਤੇ ਹੋਏ ਆ ਜਾਂ ਅਜੇ ਔਨ ਹੋਲਡ ਹੈਗੇ ਆ। ਦੂਜਾ ਜਿਹੜਾ ਨੁਕਸ ਹੈ, ਇਹ ਸਟੇਟ ਸਬਜੈਕਟ ਸੀਗਾ, ਕੇਂਦਰ ਪਾਸ ਹੀ ਨਹੀਂ ਕਰਤਾ, ਪਰ ਇਹਨਾਂ ਨੇ ਕਮਰਸ ਦੇ ਵਿੱਚ ਜਾ ਕੇ ਪਾਸ ਕੀਤੇ ਆ। ਇਹ ਸਾਰਾ ਕੁਛ ਜਿਹੜਾ ਸਰਕਾਰੀ ਸਿਸਟਮ ਰੈਗੂਲੇਟਡ ਮਾਰਕੀਟਸ ਨੂੰ ਪ੍ਰਾਈਵੇਟ ਮਾਰਕੀਟਸ ਨਾਲ ਰਿਪਲੇਸ ਕੀਤਾ ਜਾ ਰਿਹਾ। ਕੋਈ ਲਾਇਸੈਂਸਿੰਗ ਨਹੀਂ ਹੋਏਗੀ, ਕੋਈ ਟੈਕਸੇਸ਼ਨ ਨਹੀਂ ਹੋਏਗੀ, ਖੁੱਲੀ ਛੁੱਟੀ ਆ। ਵਪਾਰੀ ਨੂੰ ਲਾਇਸੈਂਸ ਲੈਣ ਦੀ ਵੀ ਲੋੜ ਨਹੀਂ, ਟੈਕਸ ਤਾਂ ਕੀ ਦੇਣਾ, ਹਰ ਇੱਕ ਬਾਇਰ ਟੈਕਸ ਦਿੰਦਾ, ਪਰਚੇਜਰ ਦਿੰਦਾ, ਇੱਕ ਮਜ਼ਦੂਰ ਜਿਹੜਾ ਆ ਉਹ ਜਦੋਂ ਆਟਾ ਲੈਣ ਜਾਂਦਾ ਉਹ ਵੀ ਟੈਕਸ ਦਿੰਦਾ, ਮੈਂ ਢਾਬੇ ਤੋਂ ਖਾਣਾ ਖਾਂਦਾ ਮੈਂ ਵੀ ਟੈਕਸ ਦਿੰਦਾ। ਪਰ ਇਹਦੇ ਵਿੱਚ ਕਾਰਪੋਰੇਟਸ ਵੱਡੇ ਜਿਹੜੇ ਘਰਾਣੇ ਆ, ਨਾ ਟੈਕਸ ਦੇਣਾ ਨਾ ਲਾਇਸੈਂਸ ਲੈਣਾ। ਇਹਨਾਂ ਨੇ ਇੱਕ ਪੈਨ ਕਾਰਡ ਹੁੰਦਾ, ਕੇ ਪੀ ਸਿੰਘ ਜੀ ਤੁਹਾਡੇ ਕੋਲ ਵੀ ਹੋਣਾ, ਮੇਰੇ ਕੋਲ ਵੀ ਹੈਗਾ। ਜਿਹਦੇ ਕੋਲ ਪੈਨ ਕਾਰਡ ਹੈਗਾ, ਜਿੰਨੇ ਮਰਜ਼ੀ ਪਿੰਡਾਂ ਦੀ ਜ਼ਮੀਨ ਖਰੀਦ ਕੇ, ਜਿੱਥੇ ਮਰਜ਼ੀ ਜਦੋਂ ਆਪਣਾ ਪਿੰਡਾਂ ਦੀ ਕਣਕ ਖਰੀਦ ਕੇ ਉਹ ਆਪਣਾ ਗੈਪ ਹੋ ਜਾਵੇ ਤਾਂ ਕਿਸਾਨ ਕਿੱਥੇ ਲੱਭਦੇ ਫਿਰਨਗੇ? ਫਿਰ ਕਿਸਾਨ ਕੋਈ ਵੀ, ਤੇ ਮੈਨੂੰ ਪੂਰੀ ਕਰ ਲੈਂਦੇ ਹੁਣ, 2 ਮਿੰਟ ਦਿੱਤੇ ਤੁਸੀਂ, ਕਿਸੇ ਅਦਾਲਤ ਵਿੱਚ ਨਹੀਂ ਜਾ ਸਕਦਾ, SDM ਕੋਲ ਜਾਊਗਾ। SDM ਤੁਸੀਂ ਕਰਨਾਲ ਦਾ ਦੇਖ ਲਿਆ ਜਿਹੜਾ ਕਹਿੰਦਾ ਸੀ ਲੋਕਾਂ ਦੇ ਸਿਰ ਪਾੜ ਦਿਓ। ਸੋ ਰੈਗੂਲੇਟ ਸਿਸਟਮ ਅਨਰੈਗੂਲੇਟਡ, ਇਕਨੋਮਿਕਸ ਤੇ ਐਗਰੀਕਲਚਰ ਮਾਰਕੀਟਿੰਗ ਹੈ ਨਾ ਸਾਰੇ ਕਾਨੂੰਨਾਂ ਚ। ਮੈਂ ਸੰਖੇਪ ਕਰ ਦਿੰਦਾ, ਤੁਸੀਂ ਕਿਉਂਕਿ ਹੱਥ ਚੱਕ ਰਹੇ ਹੋ, ਇਹ ਕਿਸਾਨਾਂ ਨੂੰ MNC ਦੇ ਸਾਹਮਣੇ ਸਿੱਟ ਰਹੇ ਆ ਸਟਰੋਂਗ ਬਾਇਰ। ਇਕਨੋਮਿਕਸ ਕਹਿੰਦੀ ਹੈ, ਐਗਰੀਕਲਚਰ ਇਕਨੋਮਿਕਸ, ਕਿ ਫਾਰਮਰਸ ਆਰ ਜਿਹੜੇ ਉਹ ਪ੍ਰਾਈਸ ਟੇਕਰ ਹੁੰਦੇ, ਪ੍ਰਾਈਸ ਮੇਕਰ ਨਹੀਂ ਹੁੰਦੇ। ਪਰ ਕਿਸਾਨ ਆਪਣੀ ਜਿਣਸ ਦੀ ਕੀਮਤ ਆਪ ਨਹੀਂ ਮਿਥ ਸਕਦਾ, ਇਸ ਕਰਕੇ ਸਰਕਾਰਾਂ ਨੇ ਕਿਸਾਨਾਂ ਦੀ ਪਿੱਠ ਤੇ ਖੜੇ ਹੋਣਾ ਹੁੰਦਾ। ਸਰਕਾਰ MSP ਦਾ ਸਿਸਟਮ ਜਾਂ ਲਾਹੇਬੰਦ ਕੀਮਤਾਂ ਦਾ ਸਿਸਟਮ ਛੱਡ ਕੇ ਕਿਸਾਨਾਂ ਦੀ ਪ੍ਰੋਡਿਊਸ ਨੂੰ ਵਪਾਰੀਆਂ ਸਾਹਮਣੇ ਸਿੱਟ ਰਹੀ ਆ। ਫਾਰਮਰ ਵਿਲ ਬੀ ਐਟ ਦਾ ਮਰਸੀ ਆਫ ਟ੍ਰੇਡਰਸ, ਬਿਗ ਟ੍ਰੇਡਰਸ, ਕਾਰਪੋਰੇਸ਼ਨ, ਆਪਣੀ ਕੀਮਤ ਆਪ ਨਹੀਂ ਮਿਥ ਸਕੇਗਾ। ਇਹਨੂੰ ਥਰੋ ਵੇ ਪ੍ਰਾਈਸ ਤੇ ਸਾਰੀ ਜਿਣਸ ਜਿਹੜੀ ਵੇਚਣੀ ਪਊਗੀ। ਕਿਸਾਨ ਹੋਰ ਕਰਜ਼ਾਈ ਹੋਏਗਾ, ਘਾਟੇ ਜਾਏਗਾ, ਛੋਟੇ ਕਿਸਾਨ ਤੇ ਮੀਡੀਅਮ ਕਿਸਾਨ ਦੀ ਜ਼ਮੀਨਾਂ ਹੌਲੀ ਹੌਲੀ ਕਾਰਪੋਰੇਟਸ ਨੂੰ ਚਲੇ ਜਾਣਗੀਆਂ। ਇਹ ਸਾਰਾ ਕੁਛ ਅਮਰੀਕਾ ਤੇ ਯੂਰਪ ਵਿੱਚ ਹੋ ਚੁੱਕਾ ਆ, ਸੁਇਸਾਈਡ ਕਿਸਾਨ ਪਹਿਲਾਂ ਹੀ ਕਰ ਰਹੇ ਆ। ਇਹ ਜਿਹੜੇ ਸਾਰੇ ਹੀ ਕਾਨੂੰਨ ਆ, ਇਹ ਕਿਸੇ ਵੀ ਤਰ੍ਹਾਂ ਆਮ ਫਾਰਮਰ ਦੀ ਆਮਦਨ ਦੁੱਗਣੀ ਨਹੀਂ ਕਰਦੇ। ਕਿਸਾਨ ਅੱਜ ਕੋਈ ਟੈਕਸ ਨਹੀਂ ਦਿੰਦਾ, 2 ਮਿੰਟ ਤੋਂ ਉੱਪਰ ਟਾਈਮ ਹੋ ਗਿਆ ਤੁਹਾਡਾ, ਕਿਸਾਨਾਂ ਤੇ ਟੈਕਸ ਵੀ ਲੱਗਣਗੇ। ਠੀਕ, ਪ੍ਰਾਈਵੇਟ ਮੰਡੀਆਂ 'ਚ ਕਿਸਾਨਾਂ ਤੇ ਟੈਕਸ ਵੀ ਲੱਗਣਗੇ, ਹੌਲੀ ਹੌਲੀ ਕਿਸਾਨ ਨੂੰ ਟੈਕਸ ਵੀ ਦੇਣਾ ਪਿਆ ਕਰੇਗਾ। ਹੋਰ ਵੀ ਬਹੁਤ ਕੁਛ ਆ, ਮੈਨੂੰ ਫੇਰ ਮੌਕਾ ਦਿਓਗੇ ਮੈਂ ਦੱਸ ਦੂੰਗਾ। ਚਲੋ, ਇੱਕ ਛੋਟਾ ਬ੍ਰੇਕ ਲਵਾਂਗਾ। ਮੈਂ ਕੋਸ਼ਿਸ਼ ਕਰੂੰਗਾ, ਮੈਂ ਅੱਜ ਘੱਟ ਬੋਲਾਂ, ਚਿੱਟਾ ਕੀ ਆ ਕਾਲਾ ਕੀ ਉਸ ਨੂੰ ਸਮਝਣਾ ਪੈਣਾ। ਜੇ ਚਿੱਟੇ ਤੁਸੀਂ ਡਿਬੇਟ ਕਰੋਗੇ ਤਾਂ ਸਾਰੇ ਸਿਆਸਤਦਾਨ ਬੜੇ ਖੁੱਲ੍ਹ ਕੇ ਬੋਲਦੇ ਆ, ਪਰ ਇਹ ਖੇਤੀ ਕਾਨੂੰਨਾਂ ਦੇ ਮੁੱਦੇ ਦੇ ਵਿੱਚ ਜਿਹੜਾ ਚਿੱਟਾ ਹੈਗਾ ਉਸ 'ਤੇ ਕਿੰਨਾ ਬੋਲ ਪਾਉਂਦੇ ਆ, ਇਸ ਵਿੱਚ ਕਾਲਾ ਕੀ ਆ ਉਸ 'ਤੇ ਕਿੰਨਾ ਬੋਲ ਪਾਉਂਦੇ ਆ, ਸਵਾਲ ਤਾਂ ਇਹੀ ਹੈ। ਇਹਨਾਂ ਨੂੰ ਕਿੰਨਾ ਪਤਾ ਅਤੇ ਇਹ ਸਿਆਸਤ ਕਿੰਨੀ ਪਾਰਦਰਸ਼ੀ ਤਰੀਕੇ ਨਾਲ ਇਹ ਸਭ ਕੁਝ ਚੱਲ ਰਿਹਾ ਹੈਗਾ? ਖੇਤੀ ਕਾਨੂੰਨਾਂ ਦਾ 1 ਸਾਲ ਹੋਇਆ, ਚਿੱਟਾ ਕੀ ਆ ਅਤੇ ਕਾਲਾ ਕੀ ਆ, ਸਵਾਲ ਇਹੀ ਹੈ। ਲਗਾਤਾਰ ਪੁੱਛਦਾ ਰਹੂੰਗਾ, ਵਾਪਸ ਆ ਰਿਹਾ। ਸਵਾਲ ਇਹੀ ਪੁੱਛ ਰਹੇ ਹਾਂ, ਖੇਤੀ ਕਾਨੂੰਨ ਅਤੇ ਕਿਸਾਨ ਸੰਘਰਸ਼ ਵਿੱਚ ਰਾਜਨੀਤੀ ਕਿਹੜੇ ਮੋਰਚੇ 'ਤੇ ਫੇਲ ਹੋਈ ਹੈ? ਡਾਕਟਰ ਬਾਜਵਾ, ਤੁਸੀਂ ਸਾਰੇ ਪੈਨਲਿਸਟ ਨੂੰ ਸੁਣ ਲਿਆ, ਇਹਨਾਂ ਨੂੰ 2-2 ਮਿੰਟ ਮੈਂ ਦਿੱਤੇ ਸੀਗੇ, ਇਹਨਾਂ ਵਿੱਚੋਂ ਕਈ ਜ਼ਿਆਦਾ ਵੀ ਲੈ ਜਾਂਦੇ ਆ ਕਿਉਂਕਿ ਤੁਹਾਨੂੰ ਪਤਾ ਸਿਆਸਤ ਹੈ। ਡਾਕਟਰ ਬਾਜਵਾ, ਤੁਹਾਨੂੰ 4 ਮਿੰਟ ਦੇ ਰਿਹਾ, ਇਹਨਾਂ ਕਾਨੂੰਨਾਂ ਵਿੱਚ ਤੁਹਾਨੂੰ ਕਾਲਾ ਕੀ ਲੱਗਦਾ, ਚਿੱਟਾ ਕੀ ਲੱਗਦਾ? ਡਾਕਟਰ ਬਾਜਵਾ ਜੀ, KP ਸਿੰਘ ਜੀ, ਮੈਂ ਪਹਿਲਾਂ ਵੀ ਸੁਣਦਾ ਰਹਿੰਦਾ, ਅੱਜ ਵੀ ਮੈਂ ਸੁਣਿਆ। ਦੇਖੋ, ਜਿਹੜੀ ਇਹ ਡਿਸਕਸ਼ਨ ਹੈ
इतनी लाइट डिस्कशन नहीं लेनी चाहिए। मेरी तो यही बेनती है कि एग्रीकल्चर एक नीति है, और ये नीति बन के सामने आई है, और ये नीति दे बड़े फार रीचिंग इंपैक्ट हो सकते हैं। अगर ये चंगी होगी तो ये बहुत चंगे इफेक्ट होंगे, अगर ये कुछ कमियां होंगी तो वो ये बहुत नुकसान होंगे। हुण देखो जी एग्रीकल्चर पॉलिसी है, ये जदों हिंदुस्तान आजाद होया सी ते अज तक इंडिया बहुत ज़्यादा चेंज हो गया, और सारी दुनिया बहुत चेंज हो गई, खास करके 91 तो जदों ग्लोबलाइजेशन लिबरल मार्केट हो गया, चीज़ा बहुत चेंज हो गई। तो मैं थोड़ा जहा इन्हां नूं दस देना जिन्ना क जगतार सिंह होरां ने दस्या ज़्यादा डिटेल च, बाकी दूजे ने भी। देखो कोई भी नीति होवे उहदे सोशल इंपैक्ट होंदे आ, इकनामिक होंदे आ, और दुनिया ने एक्सेप्टेड प्रोसीजर है कि 10% उहदे च सियासत होंदी है। तो 10% तुसीं सियासत कढ नहीं सकदे, पर जदों तुसीं 10 नूं डिस्टर्ब करके उत्ते चले जाओगे तो फिर वो इंटरनेशनल पॉलिसी है, क्योंकि तुहाडा एग्रीकल्चर ये दुनिया दे विच किते फिट होना है। तो हुण चीज़ां ये हैं भाई, इहदे वास्ते जिहड़ी पॉलिसी दे बड़े पॉइंट हैं जिहड़े तुहानूं देखने चाहीदे। सेंट्रल गवर्नमेंट भी है, स्टेट गवर्नमेंट भी है, मुड़ के मार्केटिंग है, ट्रेड है, फिर तुहाडा पब्लिक डिस्ट्रीब्यूशन सिस्टम हैगा जिहड़ा दुनिया का सब तो वड्डा प्रोग्राम है। उस तो अगे तुहाडे WTO भी है, उत्थे भी तुसीं फिट होना, तो अपने लोगों को भी तुसीं देखना। तो प्लीज़ मेरी तो तुहानूं यही बेनती है सारिया पार्टियां नूं, क्योंकि मैं सियासतदान नहीं है ना मैं किसी पार्टी के नाल जुड़दा। सो ये तुहाडे सामने एक चीज़ है, तुसीं इहनूं बैलेंस किवें करना है। डॉक्टर बाजवा तुहानूं वार वार दसण जरूरत नहीं हैगी तुसीं इंडिपेंडेंट हो या नहीं, ये सब सारे दर्शकों को पता सर इंडिपेंडेंट कौन है तो पॉलिटिशियन कौन है। डॉक्टर बाजवा सीधे शब्दों में समझा सकते हो ये खेती कानून है जो देश हित में है, किसान हित में है या नहीं? देखो किसान हित दे विच जे तां तुसीं इन्हां नूं देखो भाई, अज कोई भी कंट्री जिहड़ा है वह गवर्नमेंट की असिस्टेंस तो बिना फार्मर बच नहीं सकता, पर इंडिया अजकल डिवेलपिंग कंट्रियां चो काफ़ी उत्ते आ चुका है। तो इन्हें किसान नू अगर तुसीं बिल्कुल गवर्नमेंट की सपोर्ट तो बिना छोड़ोगे किसान तुहाडा सरवाइव नहीं हो सकता, इस करके गवर्नमेंट नू सीरियस होके जिन्हों तुसीं इंसेंटिव कहने जे सबसिडी कहने जे वो देनी पेगी। देखो किसी बंदे का भी प्रोड्यूस है, तुसीं आप भी शायद तुहाडे चो कोई बिजनेसमैन भी हो जिहड़ा तुहाडा प्रोडक्ट बनता है, जो कुछ उत्ते लगता है उदों बाद उन्हां दी लेबर पा के सब कुछ पा के जिन्ना चिर तुसीं उन्हूं प्रॉफिट नहीं देंगे वह सरवाइव नहीं करेगा। और मैनू यह लगता है कि मैं तो तुहाडी वैसे जिहड़ी पुरानी MSP भी है जी स्वामीनाथन वाली वह भी पूरी नहीं मिली, मैनू इस कहण का कोई गुरेज नहीं है, मैं उन्होंने भी जानता, मैं इन्होंने फॉलो करता। सो थोड़ा चीज़ा जीडिया है सर, खेती कानून काले लगते या चिट्टे लगते? इन्होंने देखो बड़िया चीज़ा अनकवर हैं, वो बहुत कॉम्पलैक्स सिस्टम है, काले है, क्योंकि किसान नूं इस चों कोई लंबी चौड़ी चीज़ नज़र नहीं आती। और जो असी दूजे कंट्रीज के मुकाबले देखते हैं करके, देखो मैं तुहानूं एक गल दसन लग्या उतों तुसीं सारे अगे चलो, अज के दिन 2021 जिहड़ी ऑर्गेनाइजेशन ऑफ इकनामिक कोऑपरेशन डिवेल जिहड़ी डिवेलपमेंट यूनाइटेड नेशन की पॉलिसी है, अज के दिन इंडिया का फार्मर 5.7% अपने कंज्यूमर नू वो सबसिडाइज कर रहा। होना तो उल्ट चाहिए सी कि गवर्नमेंट फार्मर नू सबसिडाइज करे, पर जिहड़ी साडे पॉलिसी चल रही है वो 5.7% कर रहा है। ये मैं पढ़ता सीगा थोड़े कोई रिचर्ड महापात्रा है उन्हां वल्लों है, और दोबारा इनू मैं उत्ते इकनामिक फोरम से भी सर्च किया, ये गल ठीक है। डॉक्टर बाजवा इंडिया की मजबूरी है, इंडियन गवर्नमेंट की मजबूरी है, WTO के तहत उन्होंने ये सब कुछ करना पै रहा, तुम ये मानते हो? देखो उत्थे पॉलिसी तो हैगी है कि 10% तो उत्ते असीं नहीं जा सकते, पर 10% के विच भी बहुत कुछ आ जाता है, सानू एडजस्टमेंट की लोड़ है, गवर्नमेंट को सब कुछ है, सानू सीरियस होके ये जो सारे पहलू मैं तुम्हें 8-9 कहे हैं उन्होंने रीएडजस्ट करने की लोड़ है। कोई पॉलिसी जिन्ना चिर रीटूल रीमेक टाइम टू टाइम नहीं होंगी,
ਕਿਸੇ ਕੰਟਰੀ ਦੀ ਹੋਵੇ ਉਹ ਸਰਵਾਈਵ ਨਹੀਂ ਹੁੰਦੀ। ਮੈਂ ਤੁਹਾਨੂੰ ਦੋ ਐਗਜ਼ਾਮਪਲਾਂ ਦੇ ਦੇਣਾ ਜੀ। ਅਮਰੀਕਾ ਦੇ ਵਿੱਚ ਅਸੀਂ ਇਹਨਾਂ ਨੂੰ ਫਾਰਮ ਬਿਲਸ ਕਹਿੰਦੇ ਹਾਂ, ਪਰ ਕਾਂਗਰਸ ਕੋਲ ਇਹਦੀ ਸਟੈਂਡਿੰਗ ਪਾਵਰ ਹੁੰਦੀ ਹੈ, ਉਹ ਆਏ 5 ਸਾਲ ਇਹਨੂੰ ਰੀਨਿਊ ਕਰਦੇ ਆ, ਮਾੜੀਆਂ ਚੀਜ਼ਾਂ ਕੱਢ ਦਿੰਦੇ ਆ, ਚੰਗੀਆਂ ਲਿਆ ਦਿੰਦੇ ਆ। ਸੋ ਚਾਈਨਾ ਤੁਹਾਡੇ ਲਾਗੇ ਬੈਠਾ, ਉਹਨਾਂ ਨੇ 2030 ਤੱਕ ਜਿਹੜੀ ਪਾਲਿਸੀ ਹੈ ਵਿਦ ਐਵਰੀ 5 ਈਅਰ ਰਿਵਿਊ ਰੱਖੀ ਹੈ। ਸੋ ਮੇਰਾ ਤਾਂ ਤੁਹਾਨੂੰ ਇਹੀ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਸੀਰੀਅਸ ਲਓ, ਇਹ ਇਸ਼ੂ ਸੀਰੀਅਸ ਹੈ। ਕਿਸਾਨ ਜੇ ਪਿੱਟਦਾ ਹੈ, ਤੁਸੀਂ ਇਹ ਵੀ ਸੋਚੋ ਵੀ ਉਹ ਬੰਦਾ ਵੀ ਠੀਕ ਹੋ ਸਕਦਾ। ਸੋ ਇੱਥੇ ਵੀ ਸਾਡੇ ਵੀ ਪ੍ਰੋਟੈਸਟ ਹੁੰਦੇ ਆ, ਗਲੀਆਂ ਬਾਜ਼ਾਰਾਂ 'ਚ ਨਹੀਂ ਹੁੰਦੇ। ਫਾਰਮਰ ਇੱਥੇ ਵੀ ਜਾ ਕੇ ਗੌਰਮੈਂਟ ਦੇ ਕੰਨ ਖਿੱਚਦਾ। ਸੋ ਗੌਰਮੈਂਟ ਬਣਦੀ ਲੋਕਾਂ ਵਾਸਤੇ ਆ, ਔਰ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਕਿਸਾਨ ਜਿਹੜੇ ਆ ਉਹ ਐਜੀਟੇਟ ਕਰ ਰਹੇ ਆ। ਐਜੀਟੇਟ ਅਸੀਂ ਵੀ ਕਰਦੇ ਹਾਂ, ਸਟੂਡੈਂਟ ਕਰਦੇ ਹਾਂ, ਇੰਪਲਾਈ ਕਰਦੇ ਹਾਂ, ਉਹਨਾਂ ਨੂੰ ਆਪਾਂ ਹਿੱਸਾ ਸਮਝੀਏ ਆਪਣੀ ਕੰਟਰੀ ਦਾ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਹੋਰ ਤਾਂ ਬ੍ਰੇਕ ਤੋਂ ਵਾਪਸ ਆਵਾਂਗੇ। ਪਾਰਲੀਮੈਂਟ ਤੋਂ ਸੁਪਰੀਮ ਕੋਰਟ ਤੱਕ ਕੀ ਹੋਇਆ, ਇਹ ਸਵਾਲ ਵੀ ਹੈ, ਅਤੇ ਦੇਸ਼ ਤੋਂ ਲੈ ਕੇ ਵਿਦੇਸ਼ ਨੀਤੀ ਤੱਕ ਜਿਹੜੀ ਖੇਤੀ ਬਾਰੇ ਸੋਚਦੀ ਹੈ ਉਹਦੇ ਵਿੱਚ ਰਾਜਨੀਤੀ ਕਿੰਨੀ ਹੈਗੀ ਹੈ, ਇਸ ਬਾਰੇ ਵਿਚਾਰ ਹੋਣਾ ਚਾਹੀਦਾ। ਡਾਕਟਰ ਬਾਜਵਾ ਕਹਿੰਦੇ 10% ਪੋਲੀਟਿਕਸ ਤਾਂ ਹੁੰਦੀ ਹੈ, ਸੋਸ਼ਲ ਇੰਪੈਕਟ ਵੀ ਹੈਗੀ ਹੈ, ਇਕਨੋਮਿਕ ਇੰਪੈਕਟ ਵੀ ਹੈਗੀ ਹੈ, ਪਰ ਇਹਦੇ ਵਿੱਚ ਜਿਹੜਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ ਉਹ 'ਤੇ ਕਿੰਨਾ ਅਸਰ ਪੈ ਰਿਹਾ, ਇਹ ਸਵਾਲ ਵੀ ਹੋਣਾ ਚਾਹੀਦਾ। ਅਤੇ ਡਾਕਟਰ ਬਾਜਵਾ ਨੇ ਸਾਰੇ ਸਵਾਲ ਖੜ੍ਹੇ ਕਰ ਦਿੱਤੇ ਆ, ਵਾਪਸ ਆ ਰਹੇ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਖੇਤੀ ਕਾਨੂੰਨ ਅਤੇ ਕਿਸਾਨ ਸੰਘਰਸ਼ 'ਚ ਰਾਜਨੀਤੀ ਕਿਹੜੇ ਮੋਰਚੇ 'ਤੇ ਫੇਲ ਹੋਈ ਹੈ? ਡਾਕਟਰ ਬਾਜਵਾ ਇੱਕ ਸਵਾਲ ਦਾ ਫਟਾਫਟ ਜਵਾਬ ਦੇ ਦਿਓ ਮੈਨੂੰ, ਉਸ ਤੋਂ ਬਾਅਦ ਬਾਕੀਆਂ ਕੋਲ ਜਾਣਾ। ਡਾਕਟਰ ਬਾਜਵਾ, ਕੀ ਸੈਂਟਰ ਕੋਲ ਅਧਿਕਾਰ ਹੈ ਇਹ ਖੇਤੀ ਕਾਨੂੰਨ ਬਣਾਉਣ ਦੇ, ਜਿਹੜੇ 3 ਖੇਤੀ ਸੁਧਾਰ ਕਾਨੂੰਨ ਜਿਹੜੇ ਦੱਸ ਰਹੇ ਪਏ ਆ ਜਿਹੜੇ ਬਣਾਏ ਆ? ਦੇਖੋ ਕੇਵੀ ਜੀ, ਜਿੰਨਾ ਕੁ ਮੈਂ ਪੜ੍ਹਿਆ, ਕਿਉਂਕਿ ਸਟੇਟ ਪਾਲਿਸੀ ਹੈ, ਸਟੇਟ ਸਬਜੈਕਟ ਹੈ ਐਗਰੀਕਲਚਰ ਦਾ, ਪਰ ਕੁਛ ਕਿਤੇ ਉਹ ਜਿਹਨੂੰ ਤੁਸੀਂ ਕਨਕਰੰਟ ਪਾਲਿਸੀਜ਼ ਕਹਿੰਦੇ ਜੀ, ਉਹ ਓਵਰਲੈਪਿੰਗ ਹੈ। ਦੇਖੋ, ਅਗਰ ਕੰਜ਼ਿਊਮਰ ਦੇ ਕੰਜ਼ਿਊਮਰ ਟ੍ਰੇਡ ਐਕਟ ਦਾ ਫਾਇਦਾ ਲੈ ਕੇ ਤੁਸੀਂ ਫਾਰਮ ਪ੍ਰੋਡਕਸ਼ਨ ਤੇ ਲਾਓਗੇ ਤਾਂ ਉਹ ਮੇਰੇ ਖਿਆਲ 'ਚ ਉਹ ਗੱਲ ਠੀਕ ਨਹੀਂ ਹੈ। ਜਿਹੜੀ ਪ੍ਰੋਡਕਸ਼ਨ ਹੈ ਸਾਡੀ ਉਹਨੂੰ ਪਾਸੇ ਰੱਖੀਏ, ਜਿਹੜੀ ਸਾਡੀ ਟ੍ਰੇਡ ਪਾਲਿਸੀ ਹੈ ਉਹਨੂੰ ਪਾਸੇ। ਠੀਕ ਹੈ, ਕੁਲਦੀਪ ਧਾਲੀਵਾਲ, ਮੈਨੂੰ ਲੱਗਦਾ ਤੁਹਾਨੂੰ ਸਭ ਕੁਝ ਸਮਝ ਆ ਗਿਆ ਹੋਊਗਾ, ਸਾਇੰਟਿਸਟ ਇਹ ਗੱਲ ਕਹਿ ਰਹੇ ਆ। ਕੁਲਦੀਪ ਧਾਲੀਵਾਲ, ਇਹ ਪੋਲੀਟੀਕਲ ਸਾਇੰਟਿਸਟ ਨਹੀਂ ਹੈਗੇ, ਇਹ ਐਗਰੀਕਲਚਰ ਸਾਇੰਟਿਸਟ ਹੈ ਕੁਲਦੀਪ ਧਾਲੀਵਾਲ, ਤੁਹਾਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਕੁਲਦੀਪ ਧਾਲੀਵਾਲ, ਮੈਨੂੰ ਹੁਣ ਪੂਰਾ ਸਮਾਂ ਦੇ ਰਹੇ ਹੋ ਤੁਸੀਂ, ਵਿੱਚ ਕੋਈ ਟੰਗ ਨਾ ਡਾਇਓ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਸੰਘੇੜਾ ਸਾਹਿਬ ਨੇ ਵੀ ਗੱਲ ਰੱਖੀ ਹੈ, ਔਰ ਡਾਕਟਰ ਸਾਹਿਬ ਨੇ ਵੀ ਗੱਲ ਜਿਹੜੀ ਰੱਖੀ ਹੈ ਉਹੀ ਗੱਲਾਂ ਰੱਖੀਆਂ ਜਿਹੜੀਆਂ ਤੁਹਾਡੇ ਚੈਨਲ ਤੇ ਮੈਂ ਵੀ ਵਾਰ ਵਾਰ ਆਖੀ ਕਹਿੰਦਾ ਰਿਹਾ ਕਿ ਜੇ ਕਿਤੇ ਕੋਈ ਜਿਹੜੀ ਵੀ ਕੋਈ ਲੱਗਦੀ ਆਪਾਂ ਨੂੰ ਕਮੀ ਆ, ਉਹਦੀ ਅਮੈਂਡਮੈਂਟ ਹੋ ਜਾਣੀ ਹੈ। ਉਹਨਾਂ ਨੇ ਡਾਕਟਰ ਸਾਹਿਬ ਇੱਕ ਬੜੀ ਵਧੀਆ ਗੱਲ ਦੱਸੀ ਹੈ ਕਿ ਹਰ 5 ਸਾਲਾਂ ਬਾਅਦ ਕਾਨੂੰਨ ਜਿਹੜਾ ਹੈਗਾ ਬਾਹਰ ਸਰ ਡਿਕਟੇਟ ਬਹੁਤ ਕਰਦੇ ਆਪਾਂ, ਧਾਲੀਵਾਲ ਸਾਹਿਬ ਇੱਕ ਮਿੰਟ ਸਰ ਸੁਣ ਲਓ, ਧਾਲੀਵਾਲ ਸਾਹਿਬ ਇੱਕ ਮਿੰਟ ਪਲੀਜ਼, ਧਾਲੀਵਾਲ ਸਾਹਿਬ ਡਾਕਟਰ ਬਾਜਵਾ ਨੇ ਇਹ ਕਿਹਾ ਕਿ ਕੰਕਰੈਂਟ ਲਿਸਟ ਦਾ ਜਿਹੜਾ ਤੁਸੀਂ ਸਹਾਰਾ ਲੈ ਰਹੇ ਹੋ ਜਿਹਦੇ ਵਿੱਚ ਤੁਸੀਂ ਸਭ ਕੁਛ ਕਰਦੇ ਪਏ ਹੋ, ਉਹ ਤਾਂ ਕਹਿੰਦੇ ਸਟੇਟ ਸਬਜੈਕਟ ਹੈ, ਤੁਸੀਂ ਇਹਦੇ ਆਉਂਦੇ ਕਿਉਂ ਨਹੀਂ ਗਏ? ਫੈਡਰਲ ਸਟਰਕਚਰ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਉਹਨੇ ਪੋਸਟ ਹਾਰਵੈਸਟ ਪ੍ਰੋਡਿਊਸ ਕੋਈ ਚੀਜ਼ ਹੁੰਦੀ ਹੈ, ਪੋਸਟ ਹਾਰਵੈਸਟ ਤੇ ਜਿਹੜਾ ਹੈਗਾ ਉਹਦੇ ਤੇ ਕਾਨੂੰਨ ਕੇਂਦਰ ਬਣਾ ਸਕਦਾ ਹੈ, ਇਹ ਵੀ ਉਹਨਾਂ ਨੇ ਕਿਹਾ। ਔਰ ਇਹ ਸੰਵਿਧਾਨਕ ਅਧਿਕਾਰ ਹੈ ਕੇਂਦਰ ਸਰਕਾਰ ਦਾ ਹਰ ਗੱਲ ਦਾ। ਠੀਕ ਹੈ, ਮੈਂ ਉਸ ਵਿਸ਼ੇ 'ਚ ਨਹੀਂ ਜਾਣਾ ਚਾਹੁੰਦਾ, ਮੈਂ ਇਹ ਗੱਲ ਰੱਖਣੀ ਚਾਹੁੰਦਾ ਹੈ ਕਿ ਜਿਹੜਾ ਕਾਨੂੰਨ ਬਣਿਆ ਹੋਇਆ ਹੈ, ਪਹਿਲਾ ਗੱਲ ਉਹ ਕਾਨੂੰਨ ਪੰਜਾਬ 'ਚ ਉਦਾਂ ਦੇ ਪਹਿਲਾਂ ਹੀ ਲਾਗੂ ਹੈ, ਅਸੀਂ ਵਿਰੋਧ ਨਹੀਂ ਕੀਤਾ ਉਹ ਤੇ, ਉਹ ਤੋਂ ਖਤਰਨਾਕ ਲਾਗੂ ਸੀਗੇ ਕਾਨੂੰਨ। ਔਰ ਜਦੋਂ ਕਾਨੂੰਨ ਜਿਹੜੇ ਹੈਗੇ, ਧਾਲੀਵਾਲ ਸਾਹਿਬ ਤੁਸੀਂ ਇਹ ਮੰਨਦੇ ਪਏ ਹੋ ਕਿ ਉਹ ਇਹ ਵੀ ਖਤਰਨਾਕ ਜਿਹੜੇ ਤੁਸੀਂ ਬਣਾਏ ਆ ਤੇ ਪੰਜਾਬ ਵਾਲੇ ਉਸ ਤੋਂ ਖਤਰਨਾਕ ਸੀਗੇ, ਤੁਸੀਂ ਇਹ ਐਡਮਿਟ ਕਰਦੇ ਪਏ ਹੋ? ਮੈਨੂੰ ਚੰਗਾ ਲੱਗਿਆ ਤੁਸੀਂ ਮੇਰੀ ਗੱਲ ਵੀ ਪੂਰੀ ਹੋਣ ਦਿੰਦੇ। ਪੰਜਾਬ ਵਾਲੇ ਕਾਨੂੰਨਾਂ ਨੂੰ ਤਾਂ ਮੁੜ ਕੇ ਜਦੋਂ ਉਦੋਂ ਅੱਛੇ ਕਾਨੂੰਨ ਆ ਗਏ ਜਿਹੜੇ ਕੇਂਦਰ ਦੇ ਆ ਗਏ, ਪੰਜਾਬ ਵਾਲੇ ਖਤਰਨਾਕ ਕਾਨੂੰਨ ਸੀ। ਔਰ ਇਹ ਗੱਲ ਹੈ ਕਿ ਪੰਜਾਬ 'ਚ ਕਹਾਵਤ ਹੈ, ਕਹਿੰਦੇ ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਉਹ ਕਹਿੰਦੇ ਦਿਓਰ ਭਾਵੇਂ ਮੱਝ ਚੁੰਘ ਜੇ, ਉਹੀ ਹਾਲ ਆ ਵੀ ਜਿਹੜਾ ਭਾਵੇਂ ਪਿਛਲੇ ਖਤਰਨਾਕ ਸੀ ਉਹ ਰੱਖੀ ਰੱਖੇ। ਸਿੱਧੂ ਸਾਹਿਬ ਕਹਿੰਦੇ ਆ, ਮੈਂ ਨਹੀਂ ਕਹਿੰਦਾ ਸਿੱਧੂ ਸਾਹਿਬ ਨਾਲ ਕਿਉਂ ਪਿਆਰ ਆ ਤੁਹਾਡਾ ਇਹਨਾਂ, ਰਾਜਨੀਤਿਕ ਪਾਰਟੀ ਨਹੀਂ ਕੀਤੀ। ਜਦੋਂ ਚੰਗੇ ਕਾਨੂੰਨ ਆਏ ਉਹਨਾਂ 'ਚ ਸੁਧਾਰ ਨਹੀਂ ਕਰਨਾ, ਸੁਝਾਅ ਨਹੀਂ ਦੇਣਾ, ਵਾਪਸ ਦਵਾਉਣੇ ਆ। ਔਰ ਵਾਪਸ ਦਵਾਉਣੇ ਆ ਰਾਜਨੀਤਿਕ ਲੋਕਾਂ ਜਿਹੜੇ ਕਿੰਨੇ ਪੈਨਲਸ ਮੇਰੇ ਨਾਲ ਬੈਠੇ ਆ, ਵਾਪਸੀ 'ਚ ਇਹਨਾਂ ਦਾ ਫਾਇਦਾ ਹੈ, ਕਿਸਾਨਾਂ ਦਾ ਫਾਇਦਾ ਨਹੀਂ ਹੈਗਾ। ਕਿਸਾਨਾਂ ਦਾ ਫਾਇਦਾ ਡਾਕਟਰ ਸਾਹਿਬ ਵਰਗੇ ਸੂਝਵਾਨ ਬੰਦੇ ਸੁਝਾਅ ਦੇਣ ਤੇ ਉੱਥੇ ਅਮੈਂਡਮੈਂਟ ਕਰਾਉਣ। ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਜੇ ਕਾਨੂੰਨ ਇੰਨੇ ਵਧੀਆ ਤੁਸੀਂ ਬਣਾਏ ਆ, ਤੁਸੀਂ ਅਮੈਂਡ ਕਿਉਂ ਕਰਨਾ ਚਾਹ ਰਹੇ ਹੋ? ਸਰ ਅੜੇ ਰਹੋ, ਅਮੈਂਡ ਕਿਉਂ ਕਰਦੇ ਹੋ ਤੁਸੀਂ?
रखो कि भी गल है यही चीज पहले दिन जिते गए सी सारे किसान इकट्ठे होके तो पहले दिन ही सरकार ने कहता सी तुहाडे मूहरे हाथ जोड़ के सिर झुका के असीं खड़े हां और वो पॉलिसी का निरादर होया वो पॉलिसी नूं आ पोलिटिकल पार्टियां ने मन नहीं दिता और इस तरह की सरकार एडा लंबा अंदोलन कदे आपां हिंदुस्तान च वेख्या नहीं भाषण क्यों दे रहे हां भाषण क्यों दे रहे आपां भाषण क्यों दे रहे हैं मैं तो सीधा सवाल कर रहा हूं अमेंड क्यों कर दे पे सर तुसी सर एक मिनट धालीवाल साहब धालीवाल साहब धालीवाल साहब धालीवाल साहब पॉलिसी के तहत ही मैं गल कर रहा हूं सरकार आज भी अमेंडमेंट तो तैयार है धालीवाल साहब जेडे तुम्हारे सुझाव है लेके आओ गल खत्म करिए पर राजनीतिक पार्टियां जेडियां उनका जेड़ा मुद्दा है वो कानून वापसी है जेड़ा नहीं हो चलो धालीवाल साहब मेरे सवाल का जवाब तुसी आज तक नहीं दिता गा ते हुण वी नहीं दे रहे जगतार सिंह जेड़ा ये अमेंड क्यों करते पे है फिर कानून तो सही है एक पास कहते कानून सही है एक पास ये नहीं दसते चिट्टा की है तुम सारे काला काला करी जाने ये अमेंड करो तैयार बैठे मैं ये नहीं समझ आ रही सर जगतार सिंह जिहड़ा समझा सकते हो मैं प्लीज केपी सिंह जी ये तो गल क्लीयर हो गई है ना भी एग्रीकल्चर जिहड़ा है स्टेट सबजैक्ट है और ये ही एग्रीकल्चरल मार्केटिंग भी ट्रेड सबजैक्ट है स्टेट सबजैक्ट है ट्रेड एंड कमर्स जिहड़ा सेंटर का सबजैक्ट है कुछ सैक्शन 33 दे विच कुछ ओवरलैपिंग हैगी अलग चीज है आ जिहड़े इन्होंने कानून बनाए आ खेतीबाड़ी के कानून ये इन्होंने ट्रेड एंड कमर्स के थले जाके बनाते विच इज इलीगल क्लीयरली इलीगल कंफ्यूजन नहीं है ये सो धालीवाल साहब जिहड़े जो मर्जी कही जाते हैं पर मैं अजे तक कोई भी सियासी गल नहीं की भावे सियासी गल च बनती है पर मैं यही गल कहनी चाहना हाँ कि सारे ही सैक्शन जिहड़े आ ओह जिहड़े आ गलत ने और गरेवाल साहब जिहड़े भारतीय जनता पार्टी के सीनियर लीडर ने ज्ञानी साहब भी जिहड़े मीडिया गल कराने लई शुरू किया तुसीं भी सुनिया होना वक्त-वक्त चैनल ते उन्होंने कहा सारे ही सैक्शन चेंज करा लो सिर्फ ना सेम रहन दिओ देखो ये मन चुके हैं सारे मंत्री साहब भी इन्हां दे मन चुके सी सारे सैक्शन चेंज करा लो गल तां इह है भी एक सैक्शन जिहड़ा उहदे करके नहीं इह रद्द करन नूं तैयार क्योंकि इह बना ही नहीं सकदे कानून किसान किद्दां मन जाणे इन्हां नूं चलो ठीक मैं ते नंबर 2 ते हां मैनूं ना पूरी नहीं तुसीं गल कर दिंदे मतलब एक नहीं मेरा मतलब एसेंशियल कमिटीज एक्ट जिहड़ा है वह सारे नूं डेंजरस है जिहड़ा तां इह धालीवाल साहब ने गल कीती ना 2013 दे कानून दी उहदी भी कापी मेरे कोल पई है मैं पढ़िया होया उह पहला ही मैनूं जबानी याद है 13 दा भी उह इन्ना डेंजरस नहीं सी जिन्ने इह डेंजरस ने सिस्टम नूं बंद नहीं सी करदे इह सरकारी सिस्टम नूं रिप्लेस कर रहे आ जिहड़े 2013 वाले कानून सीगे पूरा जहर भर के हम 2020 एक मिनट अमर धारनी साहब धारनी साहब 2013 वाला अत्ता जहर सी ठीक है अत्ता जहर सी ठीक ए पूरा जहर है जेड़ा 2021 है 20 वाला कानून ठीक ठीक है सर धारनी साहब धारनी साहब जदों ऑर्डिनेंस बने सीगे 5 जून नो ते कानून बनन तक सर ऑर्डिनेंस तो लेके कानून बनता कोई फेर बदल हुई सी सर धारनी साहब अनम्यूट कर लो हां अनम्यूट कर लो बिल्कुल देखो कोई ओदे च नहीं सी हैगा पर इन्ना क जरूर हैगा कि जदों ये कानून ऑर्डिनेंस होए हैगे आ उस टाइम सारे देश दे विच कोविड करके जिहड़ा हैगा बड़ा ही अलग किस्म दा माहौल बनिया वा सी पर हाँ देखो ऑर्डिनेंस जिहड़े हैगे हमेशा ही आपातकालीन स्थिति दे विच लियांदे जांदे आ तारी साहिब मेरा सवाल दोबारा सुन लो सर मेरा सवाल दोबारा सुन लो मैं तुहानूं पूरा बखूंगा हां जी तानी साहब जो ऑडियंस बनते हैं कानून बन तक उन्होंने कोई फेरबदल होंगे है सोधा होंगे या नहीं होंगे तानी साहब बिल्कुल आके पार्लीमेंट दे विच पास ही ता होने है जी जे ओदे विच कोई सोध होंगी है ओके ये करानी चाहते हैं या सारी पार्लीमेंट
ਉਸ ਦੇ ਉੱਤੇ ਸਹਿਮਤ ਹੁੰਦੀ ਹੈ ਜਾਂ ਕਿਸੇ ਦੇ ਡਿਸੈਂਡਿੰਗ ਨੋਟ ਆਉਂਦੇ ਹੈਗੇ ਆ ਕਿ ਉਹਨਾਂ ਦੇ ਉੱਤੇ ਗੌਰ ਕਰੀ ਜਾਣੀ ਹੈਗੀ ਹੈ ਤਾਂ ਇਹ ਦੇਖੋ ਆਰਡੀਨੈਂਸ ਹੈਗਾ ਜਿਹੜਾ ਉਹਨੇ ਆਟੋਮੈਟਿਕਲੀ 6 ਮਹੀਨੇ ਬਾਅਦ ਜੇ ਉਹਨੂੰ ਪਾਰਲੀਮੈਂਟ ਦੇ ਵਿੱਚ ਪਾਸ ਨਾ ਕਰਾਈਏ ਤਾਂ ਉਹਨੇ ਆਪਣੇ ਆਪ ਹੀ ਖਤਮ ਹੋ ਜਾਣਾ ਠੀਕ ਹੈ ਸਰ ਇੱਕ ਮਿੰਟ ਧਾਨੀ ਸਾਹਿਬ ਮੇਰਾ ਸਵਾਲ ਲਈ ਚਲੋ ਨਾਲ ਧਾਨੀ ਸਾਹਿਬ ਆਰਡੀਨੈਂਸ ਤੋਂ ਲੈ ਕੇ ਕਾਨੂੰਨ ਬਣ ਤੱਕ ਸੇਮ ਉਵੇਂ ਹੀ ਸਭ ਕੁਝ ਬਣਿਆ ਆਰਡੀਨੈਂਸ ਦੇ ਉੱਤੇ ਕੋਈ ਡਾਈਸੈਂਟ ਨੋਟ ਤੁਹਾਡਾ ਹੈਗਾ ਸਰ ਧਾਨੀ ਸਾਹਿਬ मैं प्रूव कर सकदा झूठ बोल रहे धारनी साहब एक मिनट धारनी साहब कल सुन लो मैं सर मैं सुन नहीं बैठा सर सुन ली बैठा सर मैं सुन ली बैठा बोलो तारे साहब बोलो होड़ तक देखो आज तक आम आदमी पार्टी ओ पार्टी मनी जाती है जेड़ियां ने हमेशा सोशल मीडिया दे उत्ते शरारतां करने लई मनी जा एक मिनट जी होड़ तक आज तक सोशल मीडिया ते ओ दस तारे साहब मेनू ये दस दो सर ऑर्डिनेंस भी काले है ते कानून भी काले है यही कहना चाह रहे अकाली दल बिल्कुल कानून काले है जी ऑर्डिनेंस भी काले है देखो ऑर्डिनेंस दी तो औकात ही नहीं कोई रही एक मिनट सर तारी साहब औकात नहीं रही 5 जून दे एक मिनट सर सवाल तो सुन लो तारी साहब 5 जून दे एक मिनट सर सुन लो तारी साहब गुस्सा क्यों कर देने ਤੁਸੀਂ ਤਾਰੇ ਸਾਹਿਬ ਗੁੱਸਾ ਕਾਲੇ ਆ ਤੁਸੀਂ ਮੈਂ ਤਾਂ ਦੋਵੇਂ ਪੁੱਛਦੇ ਆ ਦੋਵੇਂ ਕਾਲੇ ਆ ਦੋਵੇਂ ਕਾਲੇ ਆ 5 ਜੂਨ ਨੂੰ ਕਾਲਾ ਦਿਵਸ ਕਿਉਂ ਨਹੀਂ ਮਨਾਇਆ ਅਕਾਲੀ ਦਲ ਨੇ ਚਲੋ ਜੇ ਅੱਜ ਮਨਾਇਆ ਗਿਆ ਤਾਂ ਇਹਦੇ ਚ ਕੋਈ ਗਲਤ ਨਹੀਂ ਹੋ ਗਿਆ ਹੈਗਾ ਠੀਕ ਕਮਲਜੀਤ ਬਰਾੜ ਤੁਸੀਂ ਫੈਡਰਲਿਜ਼ਮ ਦਾ ਮੁੱਦਾ ਕਿਉਂ ਨਹੀਂ ਚੱਕਦੇ ਪਏ ਤੁਸੀਂ ਕਿਉਂ ਨਹੀਂ ਗੱਲ ਕਰਦੇ ਫੈਡਰਲਿਜ਼ਮ ਦੀ ਕਮਲਜੀਤ ਬਰਾੜ ਦੇਖੋ ਪਹਿਲਾਂ ਤਾਂ ਮੈਂ ਇੱਕ ਗੱਲ ਕਰਾਂ ਕਿ ਚੰਗਾ ਇਹ ਹੁੰਦਾ ਕਿ ਅੱਜ ਪ੍ਰਧਾਨ ਮੰਤਰੀ ਦਾ ਜਨਮ ਦਿਨ ਆ ਤੇ ਅੱਜ ਦੇ ਦਿਨ ਉਹ ਕਾਨੂੰਨ ਇਹ ਕਾਲੇ ਕਾਨੂੰਨ ਵਾਪਸ ਲੈ ਲੈਂਦਾ ਦੂਜੀ ਗੱਲ ਇਹ ਕਾਨੂੰਨ ਜਿਨ੍ਹਾਂ ਲਈ ਬਣਾਏ ਆ ਜਿਹੜੇ ਟਰੈਕਟਰਾਂ ਤੇ ਬਹਿੰਦੇ ਜਿਹੜੇ ਮਿੱਟੀ ਨਾਲ ਮਿੱਟੀ ਹੁੰਦੇ ਆ ਉਹਨਾਂ ਨੂੰ ਪੁੱਛ ਕੇ ਬਣਦੇ ਏਸੀ ਕਮਰਿਆਂ 'ਚ ਬੈਠੇ ਹੋਏ ਕੀ ਸਮਝਦੇ ਕਿਸਾਨਾਂ ਦਾ ਦਰਦ ਕੀ ਕਾਨੂੰਨ ਆ ਕੀ ਲਿਆਂਦਾ ਜਾਵੇ ਤੇ ਅਕਾਲੀ ਦਲ ਵਾਲੇ ਅੱਜ ਇਹ ਕਾਲਾ ਦਿਨ ਮਨਾਉਂਦੇ ਆ ਪਛਤਾਵ ਦਿਵਸ ਮਨਾਓ ਮੁਆਫੀ ਦਿਵਸ ਮਨਾਓ ਸੋਧ ਕੀਤੀ ਹੈ ਵਿਧਾਨ ਸਭਾ ਦੇ ਵਿੱਚ ਇਹ ਸਾਰੀ ਸਿਆਸਤ ਇਹ ਕਹਿੰਦੀ ਹੈ ਕਿ ਤੁਸੀਂ ਉਹਨਾਂ ਕਾਨੂੰਨਾਂ ਨੂੰ ਮੰਨਿਆ ਜ਼ਰੂਰ ਹੈ ਮੰਨਦੇ ਹੋ ਇਹਦਾ ਮਤਲਬ ਕਾਨੂੰਨਾਂ ਨੂੰ ਉਹਨਾਂ ਨੂੰ ਬਿਲਕੁਲ ਨਹੀਂ ਮੰਨਦੇ ਅਸੀਂ ਹੁਣ ਦੇਖੋ ਸਪੈਸ਼ਲ ਵਿਧਾਨ ਸਭਾ ਦਾ ਸਦਰ ਪੰਜਾਬ ਸਰਕਾਰ ਨੇ ਬੁਲਾ ਕੇ ਕਾਨੂੰਨ ਰੱਦ ਕਰਨ ਦੀ ਮੰਗ ਕੀਤੀ ਆ ਦੁਬਾਰਾ ਫਿਰ ਅਸੀਂ ਸਪੈਸ਼ਲ ਇਹਦੇ ਤੇ ਸਦਨ ਬੁਲਾਇਆ ਹੁਣ ਫਿਰ ਬੁਲਾਵਾਂਗੇ ਅਸੀਂ ਵਿਰੋਧ ਕਰਦੇ ਆ ਯਾਰ ਕਿਸਾਨਾਂ ਅਸੀਂ ਕਿਸਾਨ ਆ ਸਾਨੂੰ ਪਤਾ ਹੈ ਕਿ ਕਿਸਾਨਾਂ ਦੇ ਹੱਕ 'ਚ ਕੀ ਆ ਤੇ ਕਿਸਾਨਾਂ ਦੇ ਉਲਟ ਕੀ ਆ ਅਸੀਂ ਕਿਸਾਨ ਮਰਵਾਉਣੇ ਥੋੜੀ ਆ ਭਾਜਪਾ ਵਾਲਿਆਂ ਕਮਲਜੀਤ ਬਰਾੜ ਤੁਸੀਂ ਕਿਸਾਨ ਹੋਵੋਗੇ ਕੈਪਟਨ ਅਮਰਿੰਦਰ ਸਿੰਘ ਜੀ ਕਿਸਾਨਾਂ ਦੇ ਹਿੱਤ 'ਚ ਨਹੀਂ ਹੈਗੇ ਚਲੋ ਮੈਂ ਉਹਨਾਂ ਨੇ ਕਾਨੂੰਨਾਂ 'ਚ ਅਮੈਂਡਮੈਂਟ ਕੀਤੀ ਆ ਉਹਦਾ ਮਤਲਬ ਤੁਸੀਂ ਫੈਡਰਲਿਜ਼ਮ ਦੇ ਜਿਹੜਾ ਉਹ ਐਂਟੀ ਫੈਡਰਲਿਜ਼ਮ ਮੰਨ ਲਿਆ ਕੇਂਦਰ ਬਣਾ ਇੱਕ ਮਿੰਟ ਕਮਲਜੀਤ ਬਰਾੜ ਜਗਤਾਰ ਸਿੰਘ ਜਿਹੜਾ ਤੁਸੀਂ ਬੜੇ ਸਿਆਣੇ ਹੋ ਤੁਹਾਡੇ ਨਿੱਜੀ ਸਵਾਲ ਨਹੀਂ ਹੈਗੇ ਪਰ ਤੁਸੀਂ ਇੱਕ ਕਾਨੂੰਨ ਨੋਟੀਫਾਈ ਕੀਤਾ ਸੀ ਜਾਂ ਨਹੀਂ ਜਗਤਾਰ ਸਿੰਘ ਜਿਹੜਾ ਨਹੀਂ ਅਸੀਂ ਨੋਟੀਫਾਈ ਨਹੀਂ ਸੀ ਕੀਤਾ ਮੈਂ ਕੇਪੀ ਸਿੰਘ ਜੀ ਮੈਂ ਸਾਰੀਆਂ ਚੈਨਲ ਤੇ ਦਿੱਤਾ ਆ ਕਿ ਨੋਟੀਫਾਈ ਕਰਨ ਦੀ ਪ੍ਰੋਵੀਜ਼ਨ ਹੀ ਹੈ ਨਹੀਂ ਕੇਂਦਰ ਦੇ ਕਾਨੂੰਨਾਂ ਦੇ ਵਿੱਚ ਉਹਦੇ ਲਾਸਟ ਸੈਕਸ਼ਨ 'ਚ ਪਤਾ ਕੀ ਲਿਖਿਆ ਆ ਕਿ ਇਹ ਕਾਨੂੰਨ 5 June 2020 ਤੋਂ ਆਪਣੇ ਆਪ ਹੀ ਲਾਗੂ ਹੋ ਚੁੱਕੇ ਹਨ ਉਹਨੂੰ ਲਾਗੂ ਕਰਨ ਦੇ ਪ੍ਰੋਵੀਜ਼ਨ ਕਰਨ ਦੀ ਲੋੜ ਹੀ ਨਹੀਂ ਉਹ ਜਿਹੜਾ ਸੈਕਸ਼ਨ ਜਿਹੜੇ ਜੋ ਨੋਟੀ ਕਹਿੰਦੀ ਤੁਸੀਂ ਗੱਲ ਕਰਦੇ ਹੋ ਤਾਰੇ ਸਾਹਿਬ ਬ੍ਰੇਕ ਪਤਾ ਬ੍ਰੇਕ ਤੋਂ ਬਾਅਦ ਆ ਰਿਹਾ ਸਿੱਧੂ ਸਾਹਿਬ ਇਲਜ਼ਾਮ ਲਾ ਰਹੇ ਤੁਹਾਡੇ ਤੇ ਸਿੱਧੂ ਸਾਹਿਬ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਿੱਧੂ ਸਾਹਿਬ ਦਾ ਵਾਰ ਵਾਰ ਜ਼ਿਕਰ ਕਰਦੇ ਧਾਲੀਵਾਲ ਸਾਹਿਬ ਬਹੁਤ ਚੰਗੇ ਲੱਗਦੇ ਇਹਨਾਂ ਨੂੰ ਸੰਗੇੜਾ ਸਾਹਿਬ ਫਿਰ ਕੀ ਕੀਤਾ ਸੀ ਤੁਸੀਂ ਹਾਂ
ਉਹ ਛੱਜ ਦਾ ਬੋਲੇ ਛਾਨਣੀ ਕਿਉਂ ਬੋਲੇ ਧਾਰਨੀ ਸਾਹਿਬ ਮੈਂ ਤੁਹਾਨੂੰ ਦੱਸ ਦਿੱਤਾ ਜੋ ਕੁਛ ਚਲੋ ਮੈਂ ਬਾਤ ਤੇਰੇ ਸੁਣੋ ਨਾ ਫਿਰ ਮੈਂ ਥੋੜਾ ਬ੍ਰੇਕ ਲੈ ਲਵਾਂ ਸਾਹਿਬ ਬ੍ਰੇਕ ਲੈ ਅੱਜ ਤੁਸੀਂ ਉਹ ਕੁੰਨਾ ਬਾਰੇ ਕੋਈ ਗੱਲ ਨਹੀਂ ਕੀਤੀ ਅੱਜ ਤੁਸੀਂ ਪਤਾ ਨਹੀਂ ਆਪੇ ਤੁਸੀਂ ਬਾਹਰ ਹੋਏ ਪਏ ਪਤਾ ਨਹੀਂ ਕੀ ਹੋ ਗਿਆ ਤੁਹਾਨੂੰ ਅੱਜ ਪਤਾ ਨਹੀਂ ਕੀ ਹੋਇਆ ਪਿਆ ਸਾਰਿਆਂ ਨੂੰ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਬਾਅਦ ਆ ਰਿਹਾ ਮੈਨੂੰ ਤਾਂ ਅੱਜ ਸਮਝ ਨਹੀਂ ਆ ਰਹੀ ਕਿ ਇਹ ਜੇ ਮਾੜਾ ਜਿਹਾ ਮੈਂ ਚੁੱਪ ਕਰ ਜਾਣਾ ਤਾਂ ਬੋਲਣ ਨਹੀਂ ਹਟਦੇ ਪਏ ਗੇ ਸਵਾਲ ਇਹੀ ਹੈ ਸਾਰੇ ਬੋਲਣ ਨਹੀਂ ਹਟਦੇ ਪਏ ਪਰ ਕਿਸਾਨੀ ਬਾਰੇ ਜਾਣਦੀ ਕਿੰਨਾ ਹੈਗਾ ਸਵਾਲ ਤਾਂ ਇਹੀ ਹੈ ਵਾਪਸ ਆ ਰਹੇ ਖੇਤੀ ਕਾਨੂੰਨਾਂ ਅਤੇ ਕਿਸਾਨ ਸੰਘਰਸ਼ ਵਿੱਚ ਰਾਜਨੀਤੀ ਕਿਹੜੇ ਮੋਰਚੇ 'ਤੇ ਫੇਲ ਹੋਈ ਹੈ ਡਾਕਟਰ ਬਾਜਵਾ ਸਰ ਇਸ ਸਵਾਲ ਦਾ ਤੁਸੀਂ ਜਵਾਬ ਦੇ ਸਕਦੇ ਹੋ ਰਾਜਨੀਤੀ ਕਿਹੜੇ ਮੋਰਚੇ 'ਤੇ ਫੇਲ ਹੋਈ ਹੈ ਇਸ ਕਿਸਾਨ ਸੰਘਰਸ਼ ਦੇ ਵਿਚਾਲੇ ਜਿੰਨਾ ਹੁਣ ਤੱਕ ਹੋਇਆ ਦੇਖੋ ਜਿੰਨਾ ਕੁ ਮੈਂ ਜਾਣਨਾ ਜਾਂ ਦੇਖਿਆ ਕਿ ਕਲੈਰਿਟੀ ਨਹੀਂ ਹੈ ਪਾਲਿਸੀ ਦੀ ਡਿਬੇਟ ਕਰਨ ਵਾਲਿਆਂ ਨੂੰ ਔਰ ਕਿਸੇ ਹੱਦ ਤੱਕ ਜਦੋਂ ਇਹ ਬਣਾਈ ਗਈ ਹੈ ਇਹ ਕਾਹਲੀ ਕੀਤੀ ਗਈ ਮੇਰਾ ਭਾਵ ਇੱਥੋਂ ਇਹ ਹੈ ਕਿ ਗਵਰਨਮੈਂਟ ਕੋਲ ਰਿਸੋਰਸਿਸ ਜ਼ਿਆਦਾ ਵੀ ਹੁੰਦੇ ਆ ਲਿਮਿਟਡ ਵੀ ਹੁੰਦੇ ਫਿਰ ਗੱਲ ਉੱਥੇ ਹੀ ਆਉਣੀ ਹੈ ਕਿ ਚੀਜ਼ਾਂ ਨੂੰ ਚੱਕ ਕੇ ਇੱਧਰੋਂ ਉੱਧਰ ਕਰਨ ਦੀ ਲੋੜ ਹੈ ਹੁਣ ਮੈਂ ਇੱਕ ਗੱਲ ਕਰਨ ਲੱਗਿਆ ਧਾਲੀਵਾਲ ਸਾਹਿਬ ਪਹਿਲਾਂ ਦੱਸਣ ਲੱਗੇ ਸੀ ਬਈ ਪੋਸਟ ਹਾਰਵੈਸਟ ਕੀ ਹੈ ਮੇਰਾ ਇੱਥੇ ਸਵਾਲ ਇੱਕ ਹੈ ਕਿ ਐਮ ਐਸ ਪੀ ਕਿੱਥੇ ਫਿੱਟ ਹੁੰਦੀ ਉਹ ਪੋਸਟ ਹਾਰਵੈਸਟ ਹੈ ਕਿ ਉਹ ਪ੍ਰੀ ਹਾਰਵੈਸਟ ਹੈ ਦੇਖੋ ਮੇਰੇ ਹਿਸਾਬ 'ਚ ਜਿਹੜੀ ਕੀਮਤ ਹੈ ਜਦੋਂ ਫਸਲ ਵਿਕ ਜਾਏਗੀ ਪੋਸਟ ਹਾਰਵੈਸਟ ਕੰਮ ਉਦੋਂ ਸ਼ੁਰੂ ਹੋਏ ਡਾਕਟਰ ਬਾਜਵਾ ਮੈਨੂੰ ਲੱਗਦਾ ਕਿ ਰਾਜਨੀਤੀ ਦੋ ਮੁੱਦਿਆਂ ਤੇ ਫੇਲ ਹੋਈ ਹੈ ਇੱਕ ਤਾਂ ਉਹ ਇਹ ਨਹੀਂ ਸਮਝਾ ਸਕੇ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਐਸੈਂਸ਼ੀਅਲ ਕਮਿਊਨਿਟੀ ਐਕਟ ਦੀ ਉਹਨਾਂ ਨੇ ਗੱਲ ਨਹੀਂ ਕੀਤੀ ਜ਼ਿਆਦਾ ਨਾ ਉਹ ਸਮਝਾ ਸਕੇ ਆ ਕਿ ਜਨ ਜਨ ਦਾ ਮੁੱਦਾ ਹੈਗਾ ਇੱਕ ਉਹ ਫੈਡਰਲ ਸਟਰਕਚਰ ਬਾਰੇ ਨਹੀਂ ਦੱਸ ਸਕੇ ਕਿ ਇਹ ਫੈਡਰਲ ਸਟਰਕਚਰ ਦਾ ਵੀ ਮੁੱਦਾ ਹੈਗਾ ਸੰਘੀ ਢਾਂਚੇ ਦਾ ਵੀ ਮੁੱਦਾ ਹੈਗਾ ਸਟੇਟ ਸਬਜੈਕਟ ਵੀ ਹੈਗਾ ਮੈਨੂੰ ਲੱਗਦਾ ਦੋ ਮੁੱਦਿਆਂ 'ਤੇ ਰਾਜਨੀਤੀ ਫੇਲ ਹੋਈ ਹੈ ਡਾਕਟਰ ਬਾਜਵਾ ਜੇ ਮੈਂ ਗਲਤ ਹਾਂ ਸਰ ਮੈਨੂੰ ਗਲਤ ਕਹਿ ਦਿਉ ਕੋਈ ਦਿੱਕਤ ਨਹੀਂ ਡਾਕਟਰ ਬਾਜਵਾ ਦੇਖੋ ਕੇ ਪੀ ਜੀ ਗਵਰਨਮੈਂਟ ਜਿਵੇਂ ਤੁਸੀਂ ਦੱਸ ਰਹੇ ਜੇ ਗੱਲ ਠੀਕ ਦੱਸ ਰਹੇ ਜੇ ਪਰ ਇਹ ਜਿਹੜੀ ਪਾਲਿਸੀ ਹੈ ਇਹ ਬਹੁਤ ਜ਼ਿਆਦਾ ਇਸ ਤੋਂ ਵੀ ਅੱਗੇ ਹੈ ਇਹਦੇ ਵਿੱਚ ਫਾਰਮਰ ਇਹਦੇ ਵਿੱਚ ਕੰਜ਼ਿਊਮਰ ਇਹਦੇ ਵਿੱਚ ਗਰੀਬ ਆਦਮੀ ਇਹਦੇ ਜਿਹੜਾ ਛੋਟਾ ਤਬਕਾ ਹੈ ਜਿਹੜੇ ਤੁਹਾਡੇ ਸਮਾਲ ਫਾਰਮਰ ਜਿਹੜੇ ਮਾਰਜਨਲ ਫਾਰਮਰ ਉਹ ਬਹੁਤ ਲਿੰਕ ਹੈ ਇਹ ਮੇਰੇ ਹਿਸਾਬ 'ਚ ਤਾਂ ਤੁਹਾਡੇ ਕੰਟਰੀ 'ਚ ਅਗਰ 1.35 billion ਲੋਕ ਰਹਿੰਦੇ ਆ ਇਹ ਡਾਇਰੈਕਟਲੀ ਜੇ ਜ਼ਿਆਦਾ ਨਹੀਂ ਤਾਂ ਇਹ 1 billion ਤੋਂ ਓਵਰ ਲੋਕਾਂ ਨੂੰ ਇਹ ਅਫੈਕਟ ਕਰਦੀ ਹੈ ਠੀਕ ਠੀਕ ਤੁਸੀਂ ਮੇਰੀ ਗੱਲ 'ਤੇ ਮੋਹਰ ਲਾ ਦਿੱਤੀ ਹੈ ਜਨ ਜਨ ਦਾ ਅੰਦੋਲਨ ਹੈ ਇਹ ਇਕੱਲੇ ਕਿਸਾਨਾਂ ਤੱਕ ਸੀਮਤ ਰੱਖਿਆ ਹੋਇਆ ਅੱਜ ਤਾਰ ਸਿੰਘ ਜਿਹੜਾ ਤੁਹਾਨੂੰ ਵੀ ਲੱਗਦਾ ਰਾਜਨੀਤੀ ਇੱਥੇ ਫੇਲ ਹੋਈ ਹੈ ਇਹ ਮੁੱਦੇ ਤੁਸੀਂ ਦੇਖੋ ਮੈਂ ਤਾਂ ਹਰ ਇੱਕ ਜਗ੍ਹਾ ਤੇ ਇਹ ਬੋਲਦਾ ਆ ਅਜੇ ਮੈਂ ਉੱਥੇ ਤੱਕ ਆਇਆ ਨਹੀਂ ਸੀ ਤੁਸੀਂ ਮੈਨੂੰ ਚੁੱਪ ਕਰਾਤਾ ਕਿ ਇੱਕ ਤਾਂ ਫੈਡਰਲਿਜ਼ਮ ਦਾ ਤਾਂ ਪਹਿਲਾਂ ਹੀ ਹੈਗਾ ਜਿਹੜਾ ਪਹਿਲਾ ਪੁਆਇੰਟ ਮੈਂ ਦੱਸਿਆ ਸੀਗਾ ਵੀ ਇਹਨਾਂ ਕੋਲ ਅਧਿਕਾਰ ਹੀ ਨਹੀਂ ਹੈ ਕੇਂਦਰ ਕੋਲ ਬਣਾਉਣ ਦਾ ਇਹਨਾਂ ਨੇ ਸਟੇਟ ਦੇ ਅਧਿਕਾਰਾਂ ਤੇ ਛਾਪਾ ਮਾਰਿਆ ਨੰਬਰ 2 ਤੇ ਐਸੈਂਸ਼ੀਅਲ ਕਮੋਡਿਟੀ ਐਕਟ ਨਾਲ ਸਭ ਤੋਂ ਪਹਿਲਾਂ ਛੋਟੇ ਮਾਰਜਨਲ ਤੇ ਮੀਡੀਅਮ ਕਿਸਾਨਾਂ ਤੇ ਫਰਕ ਪੈਣਾ ਆ ਕਿਸਾਨਾਂ ਤੇ ਫਰਕ ਪਏਗਾ ਮੰਡੀਆਂ ਬੰਦ ਹੋਣਗੀਆਂ ਇਹ 26,000 ਪਰਿਵਾਰ ਪੰਜਾਬ ਦੇ ਇੱਦਾਂ ਹੀ ਬਾਹਰ ਵੀ ਉਹਨਾਂ ਪਰਿਵਾਰਾਂ ਤੇ ਆੜਤੀਆਂ ਦੇ ਜਿਹੜੇ ਆ ਉਹਨਾਂ ਤੇ ਅਸਰ ਪਏਗਾ 1.5 lakh ਮਜ਼ਦੂਰਾਂ ਤੇ ਅਸਰ ਪਏਗਾ ਛੋਟੇ ਦੁਕਾਨਦਾਰ ਤੇ ਅਸਰ ਪਏਗਾ ਹੌਲੀ ਹੌਲੀ ਇਹ ਸ਼ਹਿਰਾਂ ਤੱਕ ਅਸਰ ਜਾਏਗਾ ਐਸੈਂਸ਼ੀਅਲ ਕਮੋਡਿਟੀਜ਼ ਐਕਟ ਤਹਿਤ 90% ਦੀ ਲੋਕਾਂ ਦੇ ਅਸਰ ਹੋਏਗਾ ਉੱਪਰ ਵਾਲੇ 10 ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਵੀ ਆਟੇ ਤੇਲ ਦਾ ਭਾਅ ਕੀ ਹੈ ਇਸ ਤੋਂ ਉੱਪਰ ਉੱਠੇ ਹੋਏ ਆ ਉਹ ਵੱਖਰੀ ਗੱਲ ਹੈ ਸਾਰੇ ਇੰਡੀਆ ਨੂੰ ਅਫੈਕਟ ਕਰੇਗਾ 30 crore ਲੋਕ ਗਰੀਬੀ ਰੇਖਾ ਤੋਂ ਨੀਚੇ ਰਹਿੰਦੇ ਆ ਕੇਪੀ ਸਿੰਘ ਜੀ ਜੇ ਪ੍ਰਾਈਸਿਸ ਜਿਹੜੀਆਂ ਨਾ ਜ਼ਖੀਰੇਬਾਜ਼ੀ ਹੋਏਗੀ ਆਰਟੀਫੀਸ਼ੀਅਲ ਸਕੇਸਟੀ ਕਰਕੇ ਕਈ ਗੁਣਾ ਪ੍ਰਾਈਸ ਤੇ ਚੀਜ਼ਾਂ ਵਿਕਿਆ ਕਰਨਗੀਆਂ ਟੋਟਲ ਇਹ ਇਕਨੋਮੀ ਨੂੰ ਓਪਨ ਕਰ ਰਹੇ ਆ ਠੀਕ ਹੈ ਇਹ ਬੜਾ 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 ਵੈਲਿਡ ਪੁਆਇੰਟ ਆ ਮਿਸਟਰ ਧਾਰਨੀ ਲਾਸਟ ਕਮੈਂਟ ਤੁਹਾਡਾ ਅਨਮਿਊਟ ਧਾਰਨੀ ਸਾਹਿਬ ਅਨਮਿਊਟ ਕਰ ਲਓ ਮੈਨੂੰ ਅੱਜ ਲੱਗਦਾ ਸੀ ਕਿ ਕੇਪੀ ਜੀ ਅਲੱਗ ਅਲੱਗ ਜਿਹੜੇ ਹੈਗੇ ਆ ਲਾਜ ਤੇ ਅਲੱਗ ਅਲੱਗ ਗੱਲ ਕਰਨਗੇ ਦੇਖੋ ਮੈਂ ਅਖੀਰ ਦੇ ਵਿੱਚ ਜੇ ਤੁਸੀਂ ਮੇਰਾ ਅਖੀਰਲਾ ਕਮੈਂਟ ਲੈਣੇ ਆ ਤਾਂ ਇੱਕ ਕੰਟਰੈਕਟ ਫਾਰਮਿੰਗ ਹੈਗੀ ਹੈ ਜਿਹੜੀ ਇਸ ਨੇ ਬਹੁਤ ਵੱਡਾ ਇਫੈਕਟ ਜਿਹੜਾ ਹੈਗਾ ਕਿਸਾਨਾਂ ਦੇ ਉੱਤੇ ਕਰਨਾ ਹੈਗਾ ਔਰ ਇਸ ਦੇ ਨਾਲ ਕਿਸਾਨ ਜਿਹੜਾ ਹੈਗਾ ਪਿਸਕੇ ਰਹਿ ਜੂਗਾ ਔਰ ਮੰਡੀ ਸਿਸਟਮ ਜਿਹੜਾ ਪੰਜਾਬ ਦਾ ਸਭ ਤੋਂ ਵਧੀਆ ਹੈਗਾ
ਜਿਹੜੇ ਚ ਬਿਹਾਰ ਦੇ ਲੋਕ ਸਾਡੇ ਕੋਲ ਸਾਡੇ ਨਾਲ ਵੱਧ ਲੈਂਡ ਹੋਲਡਿੰਗਾਂ ਲਈ ਆ ਕੇ ਮਜ਼ਦੂਰੀ ਕਰਨ ਆਉਂਦੇ ਆ, ਉਹ ਲੋਕ ਵੀ ਜਿਹੜੇ ਹੈਗੇ ਆ ਸਾਡੇ ਲੋਕ ਵੀ ਉਸੇ ਮਜ਼ਦੂਰੀ ਦੇ ਪਿੱਛੇ ਚਲੇ ਜਾਣਗੇ। ਠੀਕ ਹੈ। ਹਾਂ ਕਮਲ ਜੀ ਬਰਾੜ, ਲਾਸਟ ਕਮੈਂਟ ਤੁਹਾਡਾ। ਰਾਜਨੀਤੀ ਇਹਨਾਂ ਮੁੱਦਿਆਂ ਨੂੰ ਦੱਸਣ ਵਿੱਚ ਫੇਲ ਹੋਈ ਹੈ ਜਾਂ ਰਾਜਨੀਤੀ ਦੀ ਆਪਦੀਆਂ ਮਜਬੂਰੀਆਂ ਜੇ ਇਹਨਾਂ ਮੁੱਦਿਆਂ ਨੂੰ ਉਛਾਲਦੀ ਹੈ ਤਾਂ ਉਹਨਾਂ ਦੀਆਂ ਜਿਹੜੀਆਂ ਆਪਦੀਆਂ ਨੀਤੀਆਂ ਬਣਾਈਆਂ ਜਿਵੇਂ ਤੁਹਾਡੀਆਂ ਵੀ ਸਰਕਾਰ ਇੰਨੇ ਸਰ ਰਹੀ ਹੈ ਉਹ ਆਪਦੀਆਂ ਨੀਤੀਆਂ ਨੂੰ ਬੈਕ ਕਰ ਲਓਗੇ ਤੁਸੀਂ ਕਮਲ ਜੀ ਬਰਾੜ? ਦੇਖੋ ਰਾਜਨੀਤੀ ਫੇਲ ਹੋਈ ਆ, ਕਾਮਯਾਬ ਹੋਈ ਆ, ਪਾਸ ਹੋਈ ਆ, ਇਹ ਵੱਖਰੀ ਗੱਲ ਹੈ। ਮੈਂ ਲਾਸਟ ਇੱਕੋ ਗੱਲ ਕਹਿਣਾ ਚਾਹੁੰਦਾ ਕੇਪੀ ਜੀ ਕਿ ਇਹ ਬਿਹਤਰ ਹੁੰਦਾ ਕਿ ਖੇਤੀਬਾੜੀ ਮਾਹਰਾਂ ਨੂੰ ਕਿਸਾਨਾਂ ਨੂੰ ਪੁੱਛ ਕੇ ਕਾਨੂੰਨ ਬਣਦੇ, ਜਦੋਂ ਰਾਜਨੀਤਿਕ ਲੋਕਾਂ ਦੇ ਆਪਦੇ ਨਿੱਜੀ ਮਫਾਦ ਹੁੰਦੇ ਆ। ਜੇ ਪੰਜ ਪੰਜ ਵਾਰ ਜੇ ਬੰਗਾਲ 'ਚ ਸਰਵੇ ਕਰਾ ਸਕਦੇ ਆ, ਗਰਾਊਂਡ ਦੀ ਰਿਪੋਰਟ ਕਿਸਾਨਾਂ ਤੋਂ ਆਮ ਲੋਕਾਂ ਤੋਂ ਲੈਂਦੇ ਕਿ ਕਿਹੜੀ ਚੀਜ਼ ਲੋਕ ਕਿਸਾਨਾਂ ਦੇ ਫਾਇਦੇ 'ਚ ਆ, ਜਦੋਂ ਆਪਦੇ ਚੋਣਾਂ ਦੇ ਲਈ ਕਿਸਾਨ ਪੋਲੀਟੀਕਲ ਬੰਦੇ ਸਰਵੇ ਕਰਾ ਕੇ ਆਪਦੇ ਚੋਣਾਂ ਲੜ ਸਕਦੇ ਆ, ਤੇ ਇਹਦੇ 'ਚ ਕਿਸਾਨਾਂ ਬਾਰੇ ਕਿਉਂ ਇਹਨਾਂ ਨੇ ਅਣਗਹਿਲੀ ਕੀਤੀ? ਕਿਉਂਕਿ ਇਹ ਦੇਸ਼ ਨੂੰ ਵੇਚਣਾ ਚਾਹੁੰਦੇ ਆ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਭਾਜਪਾ ਵਾਲੇ। ਇਹੀ ਸਭ ਤੋਂ ਵੱਡੀ ਗੱਲ ਹੀ ਇਹ ਆ ਬਸ ਕਿ ਮੁਲਕ ਦੇ ਕਿਸਾਨ ਨੂੰ ਆਮ ਲੋਕਾਂ ਦਾ ਇਹ ਰੁਜ਼ਗਾਰ ਖੋ ਕੇ ਖਤਮ ਕਰਨਾ ਚਾਹੁੰਦੇ ਆ। ਠੀਕ। ਕੁਲਦੀਪ ਸਿੰਘ ਧਾਰੀਵਾਲ, ਤੁਸੀਂ ਕਹਿ ਰਹੇ ਹੋ ਵਾਰ ਵਾਰ ਕਿ ਰਾਜਨੀਤੀ ਤੋਂ ਪ੍ਰੇਰਿਤ ਅੰਦੋਲਨ, ਮੈਂ ਇਹ ਸਿੱਧਾ ਸਵਾਲ ਖੜਾ ਕਰ ਰਿਹਾ ਕਿ ਰਾਜਨੀਤੀ ਇਸ ਵਿਚਾਲੇ ਫੇਲ ਹੋਈ ਆ। ਕੁਲਦੀਪ ਧਾਰੀਵਾਲ, ਤੁਸੀਂ ਰਾਜਨੀਤੀ ਨੂੰ ਪਾਸ ਮੰਨਦੇ ਹੋ? ਨਹੀਂ, ਮੈਂ ਬਿਲਕੁਲ ਜਿਹੜੀ ਤੁਸੀਂ ਤੁਹਾਡਾ ਸਵਾਲ ਜਾਇਜ਼ ਹੈ, ਰਾਜਨੀਤੀ ਬਿਲਕੁਲ ਫੇਲ ਹੋਈ ਹੈ ਦੱਸਣ ਦੇ ਵਿੱਚ ਕਿ ਭਾਈ ਇਹ ਅਸੀਂ ਪਹਿਲਾਂ ਹੀ ਕੀਤੇ ਹੋਏ ਆ, ਇਹ ਕਾਨੂੰਨ ਪਹਿਲਾਂ ਹੀ ਲਾਗੂ ਆ। ਔਰ ਜਿਹੜੀ ਗੱਲ ਬਰਾੜ ਸਾਹਿਬ ਹੁਣੇ ਕਹਿ ਰਹੇ ਆ, ਮੈਂ ਬਰਾੜ ਸਾਹਿਬ ਨੂੰ ਇਸ ਗੱਲ ਦਾ ਜਵਾਬ ਜ਼ਰੂਰ ਦੇਣਾ ਚਾਹੁੰਦਾ ਕਿ ਭਾਜਪਾ ਜਿਹੜੀ ਹੈਗੀ ਆ ਉਹ ਕਿਸਾਨਾਂ ਦੇ ਨਾਲ ਹੈ, ਔਰ 200 ਕਿਸਾਨ MP ਪਾਰਲੀਮੈਂਟ ਦੇ ਵਿੱਚ ਹੈ ਭਾਰਤੀ ਜਨਤਾ ਪਾਰਟੀ ਦੇ, ਜਿਨ੍ਹਾਂ ਨੇ ਕਾਨੂੰਨ ਪਾਸ ਕੀਤਾ। ਔਰ ਮੈਂ 200 ਕਿਸਾਨਾਂ ਦੇ ਜੱਟਾਂ ਦੇ ਪੁੱਤ, 200 ਭਾਰਤੀ ਜਨਤਾ ਪਾਰਟੀ ਦੇ ਬਰਾੜ ਸਾਹਿਬ, 200 ਕਿਉਂ ਜਾਤੀਵਾਦੀ ਕਰਦੇ ਹੋ? ਕੁਲਦੀਪ ਧਾਲੀਵਾਲ, ਆਪਾਂ ਰੁਕ ਜਿਹਾ ਕਰੀਏ ਨਾ ਸਰ, ਸਵਾਲ ਸੁਣ ਲਿਆ ਕਰੋ ਨਾ। ਆਪਾਂ ਟਾਈਮ ਵੇਸਟ ਕਰਨ ਲੱਗ ਪੈਣਾ, ਸਵਾਲ ਤਾਂ ਸੁਣੋ ਨਾ। ਕੁਲਦੀਪ ਧਾਲੀਵਾਲ, ਤੁਸੀਂ ਕਹਿਣਾ 200 MP ਹੈ ਤੁਹਾਡੇ, ਕਹਿਣਾ ਤੁਸੀਂ 200 MP ਹੈ, ਤੁਸੀਂ ਕਹਿ ਰਹੇ ਹੋ ਨਾ 200। ਇੱਕ ਮਿੰਟ ਪਲੀਜ਼, ਕਮਲ ਜੀ ਬਰਾੜ, ਕੁਲਦੀਪ ਧਾਲੀਵਾਲ, 200 MP ਕਿਹੜੇ ਆ? ਕਿਸਾਨ ਹੈ? ਨਹੀਂ ਬਿਲਕੁਲ, ਹੁਣ ਕਿਸਾਨਾਂ ਨੇ ਪੋਤੀ MP ਹੈ, ਉੱਥੇ ਕੋਈ ਬਾਹਰੋਂ ਥੋੜੀ ਉੱਠ। ਕੁਲਦੀਪ ਧਾਲੀਵਾਲ, ਰੁਕ ਜਿਆ ਕਰੋ ਨਾ, ਆਪਾਂ ਭਾਸ਼ਣ ਦੇਣ ਲੱਗ ਪੈਣੇ। ਕੁਲਦੀਪ ਧਾਲੀਵਾਲ, ਇੱਕ ਸਿੰਪਲ ਤੁਹਾਨੂੰ ਸਵਾਲ ਕੀਤਾ, 200 ਕਿਸਾਨ ਤੁਸੀਂ ਕਿਹਾ ਨਾ MP ਹੈ ਤੁਹਾਡੇ, ਮੇਰਾ ਸਵਾਲ ਹੈ ਸਰ, 200 MP ਜਿਹੜੇ ਤੁਹਾਡੇ ਕਿਸਾਨ ਹੈਗੇ ਆ, ਉਹਨਾਂ ਦੇ ਮਗਰ ਕਿੰਨੇ ਕਿਸਾਨ ਆ ਜਿਹੜੇ ਇਹ ਖੇਤੀ ਕਾਨੂੰਨ ਦੀ ਹਮਾਇਤ ਕਰਦੇ? ਸਰ ਉਹ ਗਿਣਤੀ ਦੱਸ ਦਿਓ ਮੈਨੂੰ। 2 ਵੀ ਨਹੀਂ ਹੈਗੇ। ਸਹੀ ਗੱਲ ਆ ਵੀਰ ਸਾਹਿਬ। ਹਾਂ ਮਿਸਟਰ ਧਾਲੀਵਾਲ, ਮੈਨੂੰ ਲੱਗਦਾ ਹੁਣ ਤੁਸੀਂ ਡਿਸਕਨੈਕਟ ਹੋ ਗਏ ਹੋ। ਡਾਕਟਰ ਬਾਜਵਾ, ਲਾਸਟ ਕਮੈਂਟ ਤੁਹਾਡਾ ਲੈਣਾ ਮੈਂ। ਜਗਤਾਰ ਸਿੰਘ ਜਿਹੜਾ ਬੋਲੋ, 1 ਮਿੰਟ 'ਚ ਬੋਲੋ ਫਟਾਫਟ। ਜਗਤਾਰ ਸਿੰਘ ਜਿਹੜਾ ਆ ਰਿਹਾ, ਡਾਕਟਰ ਬਾਜਵਾ। ਮੈਂ ਇਹ ਕਹਿਣਾ ਚਾਹੁੰਦਾ KP ਸਿੰਘ ਜੀ, ਬੇਸਿਕਲੀ ਜਿਹੜੀ ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲ ਰਿਹਾ, ਜਿਹੜੀ ਸਿਆਸਤ ਆ ਉਹ ਬਿਜ਼ਨਸ ਬਣ ਗਿਆ ਇੰਡੀਆ ਦੇ ਵਿੱਚ। ਵੱਡੇ ਸਿਆਸੀ ਘਰਾਣੇ ਹੀ ਸਿਆਸਤ ਤੇ ਕਾਬਜ਼ ਨੇ, ਉਹਨਾਂ ਨੇ ਫੈਡਰਲਿਜ਼ਮ ਤੋਂ, ਛੋਟੇ ਕਿਸਾਨ ਤੋਂ, ਵੱਡੇ ਕਿਸਾਨ ਤੋਂ ਕੁਛ ਨਹੀਂ ਲੈਣਾ। ਉਹ ਜਦੋਂ ਵੀ ਪਾਵਰ ਵਿੱਚ ਆਉਂਦੇ ਆ ਬਾਈ ਹੁੱਕ ਔਰ ਕਰੁੱਕ, ਉਹ ਧਨ ਇਕੱਤਰ ਕਰਨ ਤੇ ਸਾਰਾ ਜ਼ੋਰ ਲਾਉਂਦੇ ਆ, ਤੇ ਜਿੱਥੇ ਮਰਜ਼ੀ ਦੁਨੀਆ 'ਚ ਪ੍ਰੋਪਰਟੀ ਬਣਾਉਂਦੇ ਆ, ਕਿਉਂਕਿ ਦੁਨੀਆ ਖੁੱਲ ਚੁੱਕੀ ਹੈ। ਦੇ ਹੈਵ ਨਥਿੰਗ ਟੂ ਡੂ ਵਿਦ ਸੋਸ਼ਲ ਵੈਲਫੇਅਰ, ਦੇ ਹੈਵ ਨਥਿੰਗ ਟੂ ਡੂ ਵਿਦ ਡਿਵੈਲਪਮੈਂਟ ਆਫ ਇੰਡੀਆ। ਇਹ ਬੜੀ ਅਨਫਾਰਚੂਨੇਟ ਚੀਜ਼ ਹੈ ਇੰਡੀਆ ਵਾਸਤੇ। ਇੰਡੀਆ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ ਇਹਨਾਂ ਇੰਡੀਆ ਦੇ ਆਪਣੇ ਸਿਆਸਤਦਾਨਾਂ ਵੱਲੋਂ। ਜਗਤਾਰ ਸਿੰਘ ਜਿਹੜਾ, ਮੈਂ ਤੁਹਾਡੀ ਰਿਸਪੈਕਟ ਕਰਦਾ, ਤੁਹਾਡੇ ਜਿਹੜੇ ਤੁਸੀਂ ਸਟੇਟਮੈਂਟ ਦਿੱਤੀ ਹੈ, ਪਰ ਸਾਰੀਆਂ ਸਿਆਸੀ ਧਿਰਾਂ ਕੀ ਕਰਦੀਆਂ ਪਏ, ਸਾਨੂੰ ਉਹ ਵੀ ਸੋਚਣਾ ਪਊਗਾ। ਡਾਕਟਰ ਬਾਜਵਾ, ਲਾਸਟ ਕਮੈਂਟ ਤੁਹਾਡਾ ਚਾਹੀਦਾ। ਡਾਕਟਰ ਬਾਜਵਾ, ਕਿਸ ਨੋਟ 'ਤੇ ਇਸ ਡਿਬੇਟ ਨੂੰ ਮੈਂ ਐਂਡ ਕਰਾਂ? ਚਿੱਟਾ ਕਿਤੇ ਕਾਲਾ ਕਿ ਮੈਂ ਸਵਾਲ ਕੀਤਾ ਸੀਗਾ, ਮੈਨੂੰ ਤਾਂ ਐਂ ਲੱਗਦਾ ਪਿਆ ਸਭ ਕੁਛ ਹੀ ਕਾਲਾ, ਚਿੱਟਾ ਕੋਈ ਦੇਖਦਾ ਨਹੀਂ ਪਿਆ। ਡਾਕਟਰ ਬਾਜਵਾ ਜੀ, ਤੁਹਾਨੂੰ ਕੋਈ ਦੇਖਦਾ? ਸਰ ਇੱਕ ਅੱਧੀ ਕਿਰਨ ਮੈਨੂੰ ਦੱਸ ਦਿਓ, ਮੈਂ ਦਰਸ਼ਕ ਨੂੰ ਦੱਸ ਸਕਾਂ ਚਿੱਟਾ ਕੀ ਹੈਗਾ। ਦੇਖੋ KP ਜੀ, ਜਿਹੜੀ ਨੀਡ ਹੈ ਨਾ ਇਸ ਟਾਈਮ ਇੰਡੀਆ ਦੀ, ਇਹਨਾਂ ਪੋਲੀਟੀਕਲ ਪਾਰਟੀਜ਼ ਨੂੰ ਵੀ, ਇਹ ਉਹਨਾਂ ਦੇ ਨੁਮਾਇੰਦੇ ਬਣ ਕੇ ਆਉਂਦੇ ਆ, ਇਹ ਪਲੀਜ਼ ਥੋੜ੍ਹਾ ਜਿਹਾ ਹੋਮਵਰਕ ਕਰਕੇ ਆਇਆ ਕਰਨ। ਔਰ ਐਗਰੀਕਲਚਰ ਪਾਲਿਸੀ ਤੁਸੀਂ ਆਪਣੀ ਆਪਣੀ ਪਾਰਟੀ ਦੀ ਬਣਾ ਲਓ, ਔਰ ਉਹ ਪਾਰਟੀ ਦੀ ਪਾਲਿਸੀ ਨੂੰ ਡਿਸਕਸ ਕਰਿਆ ਕਰੋ, ਇੱਧਰ ਇੱਕ ਦੂਜੇ 'ਤੇ ਪਾਉਣਾ ਚੰਗਾ ਲੱਗ। ਮੈਂ ਹੁਣ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਅਗਰ ਸਿਆਸੀ ਤੌਰ 'ਤੇ ਮੈਂ ਇਹਦਾ ਹਿਸਾਬ ਲਾਉਣਾ ਹੋਵੇ ਵੀ ਕੀ ਇਹ ਜਿਹੜੇ ਬਿੱਲ ਹੈ
ਇਹ ਡਬਲ ਇਨਕਮ ਕਿਵੇਂ ਕਰਦੇ ਨੇ। ਪੋਲੀਟੀਕਲ ਨਾਰਾ ਸੀਗਾ, ਲੋਕ ਵੋਟ ਪਾ ਦਿੰਦੇ ਆ, ਸਾਰੀ ਦੁਨੀਆਂ 'ਚ ਪਾ ਦਿੰਦੇ, ਔਰ ਜਿਵੇਂ ਜੋ ਕੁਛ ਇਹ 'ਚ ਲੱਗਿਆ ਡਬਲ ਕਿਵੇਂ ਹੋ ਜਾਏਗੀ। ਹੁਣ 2022 ਆ ਗਿਆ, ਨਾ ਤਾਂ ਕੰਟਰੀ ਦੀ ਜੀ ਡੀ ਪੀ ਉਹਨੂੰ ਸਪੋਰਟ ਕਰਦੀ ਹੈ, ਨਾ ਐਗਰੀਕਲਚਰ ਫਾਰਮ ਇਨਕਮ ਉਹਨੂੰ ਸਪੋਰਟ ਕਰਦੀ ਹੈ, ਨਾ ਜ਼ਿਮੀਂਦਾਰ ਨੂੰ ਜੋ ਅੱਜ ਪ੍ਰੋਡਿਊਸ ਦੀ ਕੀਮਤ ਮਿਲਦੀ ਹੈ ਉਹ ਕਰਦੀ ਹੈ। ਛੋਟੀ ਜਿਹੀ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅਗਰ PDS ਜਿਹੜਾ PDS ਦੀ ਜਿੰਨੀ ਕੀਮਤ ਥੱਲੇ ਰੱਖੀ ਗਈ ਹੈ, ਅਗਰ ਉਹਨੂੰ ਥੋੜ੍ਹਾ ਜਿਹਾ ਵਧਾ ਦਿੱਤਾ ਜਾਏ, ਔਰ ਉਹ ਜਿਹੜੇ ਲੋਕ ਹਨ PDS ਦੇ ਵਿੱਚ ਉਹਨਾਂ ਨੂੰ ਨੌਕਰੀ ਦਿੱਤੀ ਜਾਏ, ਉਹਨਾਂ ਨੂੰ ਖਾਣਾ ਫ੍ਰੀ ਦੇਣ ਦੀ ਬਜਾਏ ਉਹਨਾਂ ਨੂੰ ਕੋਈ ਮਾੜੀ ਮੋਟੀ ਬਹੁਤ ਛੋਟੀ ਨੌਕਰੀ ਦੇ ਦਿਓ, ਉਹਨਾਂ ਕੋਲ ਪੈਸੇ ਹੋਣਗੇ, ਉਹ ਪੈਸੇ ਉਹਨਾਂ ਦਾ ਫੂਡ ਵਧਾ ਦਿਓ, ਅਗਰ 7-8 ਰੁਪਈਏ ਕਿਲੋ ਉਹਨਾਂ ਦਾ ਵਧਾ ਦਿਓਗੇ ਤੁਹਾਡੇ ਕੋਲ ਵਾਧੂ ਪੈਸੇ ਹੋ ਜਾਣਗੇ, ਉਹ ਤੁਸੀਂ ਜ਼ਿਮੀਂਦਾਰ ਨੂੰ ਪਾਸ ਕਰ ਦਿਓ। ਜੀ ਠੀਕ ਹੈ ਡਾਕਟਰ ਬਾਜਾ, ਬਹੁਤ ਮਹੱਤਵਪੂਰਨ ਪੁਆਇੰਟ ਤੁਸੀਂ ਦੱਸਿਆ, ਬਹੁਤ ਧੰਨਵਾਦ ਤੁਹਾਡਾ। ਜਗਤਾਰ ਸਿੰਘ ਘੇੜਾ ਤੁਹਾਡਾ ਬਹੁਤ ਧੰਨਵਾਦ, ਅਮਰਿੰਦਰ ਸਿੰਘ ਧਾਰਨੀ ਆਖਰੀ ਹਿੱਸੇ ਵਿੱਚ ਸਾਡੇ ਨਾਲ ਨਹੀਂ ਸੀਗੇ, ਧਾਰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਕਮਲਜੀਤ ਸਿੰਘ ਬਰਾੜ ਕਾਂਗਰਸ ਦੇ ਸਪੋਕਸਪਰਸਨ, ਬਰਾੜ ਸਾਹਿਬ ਤੁਹਾਡਾ ਬਹੁਤ ਧੰਨਵਾਦ, ਕੁਲਦੀਪ ਸਿੰਘ ਧਾਲੀਵਾਲ, ਅਖੀਤ ਡਿਸਕਨੈਕਟ ਹੋ ਗਏ, ਕੁਲਦੀਪ ਸਿੰਘ ਧਾਲੀਵਾਲ ਦਾ ਵੀ ਬਹੁਤ ਧੰਨਵਾਦ। ਇਹ ਸਾਰੇ ਪੈਨਲਿਸਟ ਨੂੰ ਤੁਸੀਂ ਸੁਣਿਆ, ਕਿਹਨੂੰ ਖੇਤੀ ਕਾਨੂੰਨਾਂ ਬਾਰੇ ਕਿੰਨਾ ਪਤਾ, ਕਿਹੜੇ ਇਸ ਮੁੱਦਿਆਂ 'ਤੇ ਸਿਆਸਤ ਕਰਦੇ ਆ, ਕਿਹੜੇ ਮੁੱਦੇ 'ਤੇ ਸਿਆਸਤ ਕਰਨ ਵਾਲੇ ਆ, ਉਹ ਸਭ ਕੁਝ ਤੁਸੀਂ ਦੇਖ ਲਿਆ। ਚਿੱਟਾ ਕੀ ਹੈ, ਕਾਲਾ ਕੀ ਹੈ, ਤੁਹਾਨੂੰ ਪਤਾ ਲੱਗ ਗਿਆ, ਇਹਨਾਂ ਕੋਲ ਚਿੱਟਾ ਕੀ ਹੈਗਾ, ਕਿਹੜੇ ਚਿੱਟੇ 'ਤੇ ਬਹਿਸ ਕਰਦੇ ਆ, ਕਿਹੜਾ ਚਿੱਟਾ ਇਹਨਾਂ ਨੂੰ ਚੰਗਾ ਲੱਗਦਾ ਜਿਹਦੇ 'ਤੇ ਬਹਿਸ ਕਰ ਸਕਦੇ ਆ, ਅਤੇ ਕਾਲਾ ਕੀ ਹੈ, ਕਾਲਾ ਕਹਿ ਕੇ ਦੱਸਣਾ ਅਤੇ ਕਾਲਾ ਉਹਦੇ ਪੁਆਇੰਟਰ ਚੁੱਕਣੇ, ਉਹ ਦੋ ਚੀਜ਼ਾਂ ਵਿੱਚ ਬਹੁਤ ਫਰਕ ਹੈਗਾ। ਕੁੱਲ ਮਿਲਾ ਕੇ ਇਹਨਾਂ ਸਾਰੀਆਂ ਸਿਆਸੀ ਧਿਰਾਂ ਨੂੰ ਇਹ ਮੰਚ ਤਾਕੀਦ ਕਰਦਾ, ਆਪਦੀ ਆਪਦੀ ਐਗਰੀਕਲਚਰ ਪਾਲਿਸੀ ਲੈ ਕੇ, ਉਹ ਜਿਵੇਂ ਡਾਕਟਰ ਬਾਜਵਾ ਖੀ ਤੇ ਸੁਝਾਅ ਦੇ ਰਹੇ ਸੀਗੇ, ਉਸ ਜਿਹੜੀ ਖੇਤੀਬਾੜੀ ਨੀਤੀ ਦੇ ਉੱਤੇ ਤੁਸੀਂ ਲੋਕਾਂ ਤੋਂ ਵੋਟ ਮੰਗੋ, ਅਤੇ ਉਸ ਨੀਤੀ ਦੇ ਉੱਤੇ ਜਿਹੜੀ ਰਾਜਨੀਤੀ ਤੁਸੀਂ ਕਰਦੇ ਹੋ, ਲੋਕ ਫਿਰ ਤੁਹਾਨੂੰ ਦੱਸਣਗੇ ਤੁਹਾਡੀ ਰਾਜਨੀਤੀ ਅਤੇ ਨੀਤੀ ਦੇ ਵਿੱਚ ਕਿੰਨਾ ਅੰਤਰ ਹੈਗਾ, ਅਤੇ ਕਿੱਥੇ ਤੁਹਾਨੂੰ ਵੋਟ ਦੇਣੀ ਹੈ, ਕਿੱਥੇ ਨਹੀਂ ਦੇਣੀ। ਜਦੋਂ ਬਾਅਦ ਵਿੱਚ ਆ ਕੇ ਇਹਨਾਂ ਸਾਰੇ ਮੁੱਦਿਆਂ 'ਤੇ ਰਾਜਨੀਤੀ ਕੀਤੀ ਜਾਂਦੀ ਹੈ, ਤਾਂ ਉਦੋਂ ਰਾਜਨੀਤੀ ਤੋਂ ਇਹ ਸਵਾਲ ਕਰਨੇ ਬਣਦੇ ਆ ਕਿ ਜਿਨ੍ਹਾਂ ਮੁੱਦਿਆਂ ਤੁਸੀਂ ਰਾਜਨੀਤੀ ਕਰਦੇ ਹੋ ਉਹਨਾਂ ਮੁੱਦਿਆਂ ਬਾਰੇ ਤੁਹਾਨੂੰ ਕਿੰਨੀ ਸਮਝ ਹੈਗੀ ਹੈ, ਸਿਆਸਤ ਦੇ ਕਿੰਨੀ ਪਾਰਦਰਸ਼ਤਾ ਰੱਖਦੀ ਹੈਗੀ ਹੈ ਆਪਦੇ ਲੋਕਾਂ ਪ੍ਰਤੀ, ਆਪਦੇ ਵੋਟਰਾਂ ਪ੍ਰਤੀ। ਕੁੱਲ ਮਿਲਾ ਕੇ ਇਹ ਸਾਡਾ ਮਕਸਦ ਸੀ ਤੁਹਾਨੂੰ ਇਹ ਦੱਸਣਾ ਕਿ ਖੇਤੀ ਕਾਨੂੰਨ ਦਾ ਮੁੱਦਾ ਸਿਰਫ ਕਿਸਾਨਾਂ ਤੱਕ ਸੀਮਤ ਨਹੀਂ ਹੈਗਾ, ਤਕਰੀਬਨ 90% ਆਬਾਦੀ ਤੱਕ ਇਹ ਮਾਰ ਕਰੇਗਾ, ਅਤੇ ਉਸ 90% ਆਬਾਦੀ ਨੂੰ ਇਹਨਾਂ ਕਾਨੂੰਨਾਂ ਬਾਰੇ ਪਤਾ ਹੋਣਾ ਚਾਹੀਦਾ, ਉਹ ਥੋੜ੍ਹਾ ਬਹੁਤ ਇਹਦੇ ਬਾਰੇ ਜ਼ਰੂਰ ਪੜ੍ਹਨ। ਹਾਲਾਂਕਿ ਉਹਦੇ ਵਿੱਚੋਂ ਜਿਹੜੀ ਬਹੁਤ ਗਰੀਬ ਆਬਾਦੀ ਹੈ, ਜਿਨ੍ਹਾਂ ਕੋਲ ਪੜ੍ਹਨ ਦੇ ਸਾਧਨ ਵੀ ਨਹੀਂ ਹੈਗੇ, ਜਿਨ੍ਹਾਂ ਕੋਲ ਇਹ ਚੀਜ਼ਾਂ ਪਹੁੰਚਣ ਦੇ ਸਾਧਨ ਵੀ ਨਹੀਂ ਹੈਗੇ ਗੇ, ਉਹਨਾਂ ਲਈ ਬੜੀ ਦਿੱਕਤ ਹੈ, ਕਿਉਂਕਿ PDS ਉਹਨਾਂ ਵਾਸਤੇ ਹੀ ਹੈ, ਅਤੇ ਉਸ PDS ਦੇ ਵਿਚਾਲੇ ਮੁਫਤਖੋਰੀ ਵਾਲੀ ਸਿਆਸਤ ਬੰਦ ਕਰਕੇ ਉਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ, ਤਾਂ ਹੀ ਰੁਜ਼ਗਾਰ ਦੇ ਮੁੱਦੇ 'ਤੇ ਵੀ ਅੱਜ ਵੀ ਮੁਜ਼ਾਹਰੇ ਕੀਤੇ ਜਾ ਰਹੇ ਅਤੇ ਕਾਲਾ ਦਿਵਸ ਉਹਦਾ ਵੀ ਮਨਾਇਆ ਜਾ ਰਿਹਾ। ਅਸੀਂ ਸਵਾਲ ਇਹ ਕੀਤਾ ਸੀ ਚਿੱਟਾ ਕੀ ਕਾਲਾ ਕੀ, ਅੱਜ ਮੈਂ ਕੁਛ ਜ਼ਿਆਦਾ ਬੋਲ ਗਿਆ ਅਖੀਰ 'ਤੇ, ਮੈਨੂੰ ਮਾਫ਼ ਕਰਨਾ, ਪਰ ਇਹ ਤੁਹਾਡੇ ਸਾਰਿਆਂ ਦੀ ਆਵਾਜ਼ ਹੈ, ਇਹ ਤੁਹਾਡੇ ਸਾਰਿਆਂ ਦਾ ਮੁੱਦਾ, ਇਕੱਲੇ ਕਿਸਾਨਾਂ ਦਾ ਨਹੀਂ। ਬਹੁਤ ਧੰਨਵਾਦ।